बोले सोने हाल सास भी अकाल। वाहिगुरु जी का खालसा, वाहिगुरु जी की फतेह। अकाल चैनल ते सारे ही दर्शकों दिल दियां गहराइयां तो जी आया, मैं हां सुखदेव सिंह औजला। अज एक होर प्रोग्राम के तुहाडी सेवा च हाजिर होए हैं। इस तो पहला कि अज के प्रोग्राम का ही रूपरेखा आप नाल सांझी करां, तो मेरा साथ दे रहे हैं भाई सेवा सिंह जी, तो नाल हां बलवीर सिंह सरपंच। तो मैं बलवीर सिंह नूं बेनती करदा कि आपां सारे ही संगतां दे नाल फतेह दी सांझ पा लईए। हाँ जी, सब तो पहले जिन्हें भी साडे सत्कारयोग भैणां, वीर, बजुर्ग, नौजवान, बच्चे, तुसीं अकाल चैनल 843 ते इंग्लैंड विच, दुनिया भर के जिथे जिथे भी तुसीं धर्म ते राजनीति प्रोग्राम देख रहे हो, साढ़े तिन्नां नूं सारे ही आपां रल मिल के फतेह बुलाईए जी। वाहिगुरू जी का खालसा, वाहिगुरू जी की फतेह। ते अज दे प्रोग्राम दे विच आपां गल्लबात करनी आ कि गुरु साहब ने सानूं मेरी पेरी दा सिधांत दिता। तो जदों असीं देखदे हां जे कोई प्रचारक जिहड़ा आ, जे उह ਪਹਿਲਾਂ ਮੱਥੇ ਟਿਕਾਉਂਦਾ ਤਾਂ ਸਾਰੇ ਚੁੱਪ, ਜਦੋਂ ਪ੍ਰਚਾਰ ਕਰਨ ਲੱਗਦਾ ਤਾਂ ਸਾਰੇ ਉਹਦੇ ਦੁਆਲੇ। ਜੇ ਕੋਈ ਸਰਕਾਰ ਆ, ਜੇ ਕੋਈ ਜਿਵੇਂ ਕਹਿੰਦੇ ਨੇ ਕਿ ਦਿੱਲੀ ਦੀ ਸਰਕਾਰ ਦੀ ਗੱਲ ਕਰਦੇ ਹਾਂ, ਅਤੇ ਜੇ ਕੋਈ ਉਹ ਚੰਗਾ ਕੰਮ ਕਰਦੇ ਆ ਤਾਂ ਸਾਰੇ ਜਿਹੜੇ ਆ ਉਸਦੇ ਦੁਆਲੇ, ਅਤੇ ਠਿੱਬੀਆਂ ਦੇਣ ਦੀ ਕੋਸ਼ਿਸ਼ ਕਰਦੇ ਆ ਕਿ ਜ਼ਿਆਦਾ ਸਾਡੇ ਵਰਗੇ ਹੋ ਜਾ, ਅਤੇ ਨਹੀਂ ਤਾਂ ਤੁਹਾਡਾ ਜਿਹੜਾ ਹੈਗਾ ਅਸੀਂ ਦਾਣਾ ਪਾਣੀ ਜਿਹੜਾ ਉਹ ਉਹਦੇ 'ਚ ਘਾਟਾ ਲੈ ਆਉਣਾ। ਕਹਿਣ ਤੋਂ ਭਾਵ ਕਿ ਅੱਜ ਅਸੀਂ ਜਾ ਕਿੱਧਰ ਨੂੰ ਰਹੇ ਹਾਂ ਭਾਈ ਸੇਵਾ ਸਿੰਘ ਜੀ, ਗੁਰੂ ਸਾਹਿਬ ਨੇ ਸਾਨੂੰ ਬਹੁਤ ਹੀ ਸੱਚਾ ਅਤੇ ਸੁੱਚਾ ਸਿਧਾਂਤ ਦਿੱਤਾ ਕਿ ਰਾਜਨੀਤੀ ਕਰੋ ਲੇਕਿਨ ਧਰਮ ਉੱਪਰ ਹੋਣਾ ਚਾਹੀਦਾ। ਅਤੇ ਜਦੋਂ ਅਸੀਂ ਧਰਮ ਉੱਪਰ ਨਹੀਂ ਰੱਖਦੇ, ਦੂਸਰੇ ਦਾ ਬੁਰਾ ਸੋਚਦੇ ਹਾਂ, ਧਰਮ ਤਾਂ ਬੁਰਾ ਸੋਚਣਾ ਨਹੀਂ ਦੱਸਦਾ ਕਦੀ ਵੀ ਕਿਸੇ ਦਾ। ਹਾਂਜੀ ਭਾਅ ਜੀ, ਤੁਹਾਨੂੰ ਤਾਂ ਗੁਰੂ ਸਾਹਿਬ ਨੇ ਜਿਹੜੀ ਬਖਸ਼ਿਸ਼ ਕੀਤੀ ਆ ਬਹੁਤ, ਸਾਡੇ 'ਤੇ ਤਾਂ ਬਖਸ਼ਿਸ਼ ਕੀਤੀ, ਅਸੀਂ ਉੱਥੋਂ ਤਾਂ ਬਹੁਤ ਦੂਰਾਂ ਚਲੇ ਗਏ। ਪਰ ਬਾਕੀ ਆਮ ਜਿਹੜਾ ਨਾ, ਆਪਾਂ ਕਿਤੇ ਗੁਰੂ ਸਾਹਿਬ ਤੋਂ ਟਾਈਮ ਤੋਂ ਨਿਕਲੀਏ, ਉਹ ਤੋਂ ਪਹਿਲਾਂ ਵੀ ਜਿਹੜੇ ਧਰਮ ਜਿਹੜਾ ਆ, ਧਰਮ ਪਹਿਲਾਂ ਵੀ ਆ, ਜਦੋਂ ਤੋਂ ਅਕਾਲ ਪੁਰਖ ਵਾਹਿਗੁਰੂ ਨੇ ਸ੍ਰਿਸ਼ਟੀ ਸਾਜੀ ਹੈ, ਧਰਮ ਉਸ ਤੋਂ ਹੀ ਹੈਗਾ ਆ। ਅਤੇ ਧਰਮ ਦੇ ਕਾਨੂੰਨ ਕਾਇਦੇ ਜਿਹੜੇ ਆਮ ਜਿਹੜੇ ਸਾਡੇ ਸੂਝਵਾਨਾਂ ਨੇ, ਵਿਦਵਾਨਾਂ ਨੇ, ਰਿਸ਼ੀਆਂ ਮੁੰਨੀਆਂ ਨੇ ਬਣਾਏ ਸੀ, ਰਾਜਨੀਤਿਕ ਜਿਹੜੇ ਆ, ਉਹ ਸਾਰਾ ਕੁਛ ਚੱਲਦਾ ਆ। ਅਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜਾ ਆਵਾਜ਼ ਦਿੱਤੀ ਆ ਵੀ ਤੁਸੀਂ ਇਹਦੇ ਉੱਪਰ ਪਹਿਰਾ ਦੇਣਾ, ਸਾਨੂੰ 52 ਹੁਕਮਨਾਮੇ ਵੀ ਦਿੱਤੇ ਆ ਕਿੱਦਾਂ ਜੀਵਨ ਚੱਲਣਾ। ਗੁਰੂ ਨਾਨਕ ਦੇਵ ਜੀ ਨੇ ਹੋਕਾ ਦੇ ਕੇ ਪਹਿਲਾਂ ਹੀ ਬਾਬਰ ਨੂੰ ਜਾਬਰ ਕਹਿ ਦਿੱਤਾ ਵੀ ਤੇਰਾ ਜਿਹੜਾ ਤੂੰ ਜਾਬਰ ਬਣਿਆ ਫਿਰਦਾ, ਤੇਰਾ ਧਰਮ ਦਾ ਕਰਮ ਹੀ ਨਹੀਂ ਤੇਰੇ ਕੋਲ ਰਿਹਾ। ਉਹ ਚੀਜ਼ਾਂ ਗੁਰੂ ਸਾਹਿਬ ਨੇ ਸਾਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਦੱਸੀਆਂ। ਅਤੇ ਉਹ ਤੋਂ ਗੁਰੂ ਸਾਹਿਬ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਆਪਾਂ ਗੱਲ ਕਰ ਲੈਂਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹ ਧਰਮ ਦੇ ਕਰਮ ਕੀਤੇ ਆ, ਅਤੇ ਗਰੀਬਾਂ ਦੇ ਕੋਲ ਜਿਹੜੇ ਜਾਗੀਰਦਾਰਾਂ ਨੇ ਜ਼ਮੀਨਾਂ ਲਈਆਂ ਸੀਗੀਆਂ, ਬਾਬਾ ਜੀ ਨੇ ਸਾਰਿਆਂ ਨੂੰ, ਮਤਲਬ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹਨਾਂ ਨੂੰ ਸਾਰਿਆਂ ਨੂੰ ਦਿੱਤੀਆਂ, ਉਹਨਾਂ ਦੇ ਨਾਂ ਕਰਾ ਦਿੱਤੀਆਂ। ਇੱਕ ਦਿਨ ਮੈਂ ਸੋਚਦਾ ਸੀ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਧੰਨ ਧੰਨ ਗਏ, ਜਿਹਨਾਂ ਨੇ ਇੰਨੀ ਮਹਾਨਤਾ ਜਿਹੜੀ ਆ ਆਪਣੇ ਸਿੱਖ ਕੌਮ ਦੇ ਵਿੱਚ, ਤਾਂ ਆਮ ਪੰਜਾਬ ਦੀ ਰਾਜਨੀਤੀ ਦੇ ਵਿੱਚ, ਤਾਂ ਪੰਜਾਬ ਦੇ ਸਮਾਜ ਦੇ ਵਿੱਚ ਉਹਨਾਂ ਨੇ ਕਾਇਮ ਕੀਤੀ। ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਅਤੇ ਜਿਹੜੀ ਧਰਮ ਦੀ ਰਾਜਨੀਤੀ ਜਿਹੜੀ ਉਹਨਾਂ ਨੇ ਕਿੱਦਾਂ ਕਮਾਈ ਆ। ਪਿਛਲੇ ਟੋਪਿੰਗ ਭਾਅ ਜੀ ਕਈ ਵਾਰ ਗੱਲ ਕਰਦੇ ਹੁੰਦੇ ਵੀ ਉਹਨਾਂ ਨੇ ਧਰਮ ਨੂੰ ਕਿੱਦਾਂ ਅਪਣਾਇਆ। ਧਰਮ ਉਹ ਆ ਜਿੱਥੇ ਗਰੀਬ, ਦੁਖੀ, ਲਾਚਾਰ ਬੈਠਾ ਅਤੇ ਉਹਦੇ ਵਾਸਤੇ ਆਪਣਾ ਰਾਜ ਭਾਗ, ਆਪਣਾ ਤਾਜ, ਆਪਣੀ ਸ਼ੋਹਰਤ ਨਹੀਂ ਦੇਖਦਾ, ਅਤੇ ਪੰਡ ਬੰਨ੍ਹ ਕੇ ਇਹਦੀ ਮਗੜੀ ਲਾ ਕਰਕੇ ਆਪਣਾ ਭੇਸ ਬਦਲ ਕੇ ਗਰੀਬਾਂ ਦੀ ਮਦਦ ਕਰਦਾ, ਉਹ ਹੈਗਾ ਧਰਮ ਵਾਲੀ ਰਾਜਨੀਤੀ ਕਰਦੇ ਜਿਹੜੇ, ਹੈ ਨਾ। ਇਹ ਚੀਜ਼ਾਂ ਨੂੰ ਸਾਨੂੰ ਵਿਚਾਰਨ ਦੀ ਜ਼ਰੂਰਤ ਹੈ। ਅੱਜ ਜਿਹੜੀ ਆਪਾਂ ਗੱਲ ਕਰਦੇ ਹਾਂ, ਤੁਸੀਂ ਦਿੱਲੀ ਦੀ ਗੱਲ ਸੋਈ ਆ, ਉੱਥੇ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਸਰਕਾਰਾਂ ਜਿਹੜੀ ਉੱਥੇ ਦਿੱਲੀ ਦੀ ਦੇ ਰਹੀ ਆ, ਆਮ ਪਬਲਿਕ ਦਾ ਬੰਦਾ ਇਕੱਲਾ ਇਕੱਲਾ ਜਿਹੜਾ ਆ ਉਹ ਉੱਥੇ ਬੈਠ ਕੇ ਉਹਨਾਂ ਦਾ ਸਤਿਕਾਰ ਕਰਦਾ, ਉਹਨਾਂ ਦਾ ਧੰਨਵਾਦ ਕਰਦਾ। ਅੱਜ ਅਸੀਂ 5-7 ਹਜ਼ਾਰ ਬੰਦੇ ਇਕੱਠੇ ਕਰ ਕਰਕੇ ਪੈਸੇ ਦੇ ਕੇ ਦਿਹਾੜੀਆਂ ਦੇ ਵਿੱਚ ਲੈ ਕੇ ਕੋਈ ਕਾਂਗਰਸ ਪਾਰਟੀ ਵਾਲਾ ਜਾਂ ਦੂਜੀ ਪਾਰਟੀ ਵਾਲਾ ਉਹਨਾਂ ਦੇ ਘਰ ਦੇ ਘੁਰਾਓ ਕਰਦਾ, ਅਤੇ ਲੋਕ ਹਾਸੋ ਆਉਣਾ ਕਰਦੇ ਆ ਵੀ ਇਹ ਦੇਖੋ ਇੰਨੇ ਕੁ ਬੰਦੇ ਜਿਹਨਾਂ ਦੇ ਨਾਲ ਲੱਗੇ ਸੀ ਉਹਨਾਂ ਦਾ ਘਰਾ ਕਰਦੇ, ਆਹ ਨਹੀਂ ਪੂਰਾ, ਆਹ ਨਹੀਂ ਕੀਤਾ। ਪਰ ਆਮ ਪਬਲਿਕ ਜਿਹੜੀ ਆ ਉਹ ਕਹਿ ਰਹੀ ਹੈ ਜੋ ਕੇਜਰੀਵਾਲ ਨੇ ਕਰ ਦਿੱਤਾ ਉਹ ਅੱਜ ਤੱਕ ਕਿਤੇ ਨਹੀਂ ਹੋਇਆ। ਆਪਾਂ ਹੋਰ ਦੇਸ਼ਾਂ 'ਚ ਵੀ ਦੇਖ ਲੈਂਦੇ ਹਾਂ ਵੀ ਤੁਹਾਡਾ ਬਾਹਰਲੀ ਸਟੇਟ ਦਾ ਬੰਦਾ ਆ ਕੇ ਵੀ ਐਕਸੀਡੈਂਟ ਦੇ ਕਰਕੇ ਦਿੱਲੀ ਦੇ ਵਿੱਚ ਘਾਇਲ ਹੋ ਜਾਂਦਾ, ਉਹਦਾ ਫ੍ਰੀ ਇਲਾਜ ਅਸੀਂ ਕਰਾਵਾਂਗੇ। ਆਪਾਂ ਹੋਸਪਿਟਲਾਂ 'ਚ ਆਪਣੇ 'ਚ ਦੇਖਦੇ ਉੱਥੇ ਨਹੀਂ ਹੁੰਦਾ। ਸਾਡਾ ਜਿਹੜਾ ਮਕਸਦ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਸੀ ਵੀ ਜੋ ਤੁਸੀਂ ਰਾਜਨੀਤੀ ਕਰਨੀ ਆ, ਧਰਮ ਬਿਨਾਂ ਨਹੀਂ ਰਾਜ ਚੱਲੇ ਹੈ, ਰਾਜ ਬਿਨਾਂ ਸਭ ਦਲੇ ਮਲੇ ਹੈ। ਇਹ ਜ਼ਰੂਰ ਹੈ ਸਾਨੂੰ, ਮਤਲਬ ਸਾਡੇ ਕੋਲ ਰਾਜ ਨਹੀਂ ਹੈਗਾ, ਰਾਜ ਨਾ ਹੋਣ ਕਰਕੇ ਸਾਡੀਆਂ ਜਿਹੜੀਆਂ ਪਰੰਪਰਾਵਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ, ਸਾਡੇ ਜਿਹੜੇ ਆ ਹੱਕ ਹੈ ਉਹ ਦਬਾਏ ਜਾ ਰਹੇ ਆ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆ ਕਰਕੇ ਜਿਹੜੀਆਂ ਧਰਮ ਦੀਆਂ ਜਿਹੜੀਆਂ ਆ ਉਹ ਖੱਲੀਆਂ ਉਡਾਈਆਂ ਜਾ ਰਹੀਆਂ ਆ, ਉੱਥੇ ਜੈ ਮਾਤਾ ਦੀ, ਜੈ ਭਾਰਤ ਮਾਤਾ ਦੀ ਉਡਾਈ ਜਾ ਰਹੀ ਹੈ, ਅਤੇ ਅਸੀਂ ਜਿਹੜੇ ਆ ਅੱਖਾਂ ਮੀਟ ਕੇ ਬੈਠੇ ਹਾਂ। ਇਹ ਸਾਡੇ ਨਾ ਰਾਜ ਹੋਣ ਦੀਆਂ ਇਹ ਸਾਡੀਆਂ ਨਿਸ਼ਾਨੀਆਂ। ਦੂਜਾ ਸਾਡਾ ਜਿਹੜਾ ਆ ਕਿਰਦਾਰ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਸੀ, ਅਸੀਂ ਲੋਕਾਂ ਦੀ ਜਿੱਦਾਂ ਮਦਦ ਕਰਦੇ ਹਾਂ, ਲੋਕਾਂ ਦੇ ਘਰਾਂ ਦੇ ਜਾ ਕੇ ਅਸੀਂ ਬਣਾਉਂਦੇ ਹਾਂ, ਅਤੇ ਦੂਜਿਆਂ ਨੇ ਅਸੀਂ ਮਦਦ ਕਰਦੇ ਹਾਂ, ਅਤੇ ਅਸੀਂ ਅੱਜ ਕਹੀਏ ਫਲਾਨੇ ਨੇ ਸਾਡੇ ਧਰਮ ਸਮਾਗਮ ਕਰਨ ਵਾਸਤੇ ਪੈਸੇ ਦਿੱਤੇ ਆ। ਮੈਂ ਕਹਿੰਦਾ ਸਾਨੂੰ ਐਨ ਆਪਣੇ ਆਪ ਨੂੰ ਗਰੀਬਾਂ ਨੂੰ ਦੇਖਣਾ ਚਾਹੀਦਾ ਕਿੱਥੇ ਖੜ੍ਹੇ ਹਾਂ।
ਭਾਵਾਂ ਥੋੜ੍ਹੇ ਕਰ ਲਓ, ਥੋੜ੍ਹਾ ਅਸੀਂ ਕੰਮ ਕਰੋ, ਤੁਸੀਂ ਉਹ ਕਰੋ ਜਿਹੜਾ ਧਰਮ ਦੇ ਅਨੁਕੂਲ ਹੋਵੇ, ਜਿੱਥੋਂ ਲੋਕ ਆ ਕੇ ਸਿੱਖਿਆ ਲੈਣ, ਅਤੇ ਅਸੀਂ ਲੋਕਾਂ ਦੇ ਆਪਣੇ ਧਰਮ ਇਕੱਠ ਦੇ ਵਿੱਚ ਜਿਹੜਾ ਆ ਇੱਦਾਂ ਦਾ ਗੱਲ ਕਰਾਉਂਦੇ ਹਾਂ। ਅਸੀਂ ਬਹੁਤ ਆਪਣੀ ਜਿਹੜੀ ਤੁਸੀਂ ਰਾਜਨੀਤੀ ਗੱਲ ਕੀਤੀ ਹੈ, ਇਹ ਮੀਰੀ ਪੀਰ ਦੇ ਸਿਧਾਂਤ ਤੋਂ ਅਸੀਂ ਬਹੁਤ ਕੋਹਾਂ ਦੂਰ ਜਾ ਰਹੇ ਹਾਂ। ਭਾਅ ਜੀ ਬਲਵੀਰ ਸਿੰਘ ਜੀ, ਜਦੋਂ ਆਪਾਂ ਦੇਖਦੇ ਹਾਂ ਸਾਡਾ ਧਾਰਮਿਕ ਰਾਜ ਸਾਡੇ ਕੋਲ ਆ, ਕਿਉਂਕਿ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਛਤਰਛਾਏ ਆ ਜਿਹੜੀ ਆ ਉਹ ਸਾਡੇ ਕੋਲ ਆ, ਰਾਜਨੀਤਿਕ ਜਿਹੜਾ ਰਾਜ ਉਹ ਅਸੀਂ ਗਵਾ ਚੁੱਕੇ ਹਾਂ। ਹੁਣ ਇੱਥੇ ਇਹ ਸਵਾਲ ਉੱਠਦਾ ਕਿ ਜਦੋਂ ਸਾਡੇ ਕੋਲ ਧਾਰਮਿਕ ਰਾਜ ਹੈਗਾ, ਧਾਰਮਿਕ ਰਾਜ ਜਿਹੜਾ ਸਰਬੱਤ ਦੇ ਭਲੇ ਦੀ ਅਰਦਾਸ ਅਸੀਂ ਸਵੇਰੇ ਸ਼ਾਮ ਕਰਦੇ ਹਾਂ, ਕੀ ਅਸੀਂ ਇਸ ਸਿਧਾਂਤ ਨੂੰ ਅਪਣਾ ਕੇ, ਆਪਣਾ ਜਿਹੜਾ ਇਸ ਸਿਧਾਂਤ ਨੂੰ ਅਪਣਾ ਕੇ ਅਸੀਂ ਦੂਸਰਿਆਂ ਨੂੰ ਸਾਰਿਆਂ ਨੂੰ ਗਲਵੱਕੜੀ 'ਚ ਨਹੀਂ ਲੈ ਸਕਦੇ? ਉਹਦਾ ਭਾਅ ਜੀ ਤੁਸੀਂ ਕਹਿੰਦੇ ਹਾਂ ਅਸੀਂ ਹੈ ਨਾ ਧਰਮ ਦਾ ਰਾਜ ਕਰਦੇ ਹਾਂ, ਪਰ ਮੈਨੂੰ ਤਾਂ ਦਿਸਿਆ ਨਹੀਂ ਅੱਜ ਤੱਕ ਕਿਤੇ ਵੀ, ਕਿਉਂਕਿ ਜੇ ਮੈਨੂੰ ਦਿਸਦਾ ਹੁੰਦਾ ਤਾਂ ਸ਼ਾਇਦ ਮੇਰਾ ਮਨ ਵੀ ਕਹਿੰਦਾ ਵੀ ਹਾਂ ਅਸੀਂ ਵੀ ਸਾਡੀ ਲੋਕ ਜਿਹੜੀਆਂ ਹੈਗੀਆਂ ਉਹ ਸਾਡੀਆਂ ਧਾਰਨਾ ਦਿੰਦੇ। ਜਦ ਸਾਨੂੰ ਦਿਸਦਾ ਨਹੀਂ ਗਾ ਕੋਈ, ਤੁਸੀਂ ਦੇਖਿਆ ਤੁਸੀਂ ਬਾਣੀ ਦਾ ਸਤਿਕਾਰ ਜਿਹੜਾ, ਸਭ ਤੋਂ ਵੱਡੀ ਗੱਲ ਤਾਂ ਸਾਡਾ ਗੁਰੂ ਗ੍ਰੰਥ ਸਾਹਿਬ ਆ। ਜੇ ਬਾਣੀ ਦਾ ਸਤਿਕਾਰ ਜਿਹੜਾ ਜੀ ਹੁੰਦਾ ਸਾਡੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਾੜਿਆ ਜਾਂਦਾ ਹੈ, ਕਿਤੇ ਕੁਛ ਕੀਤਾ ਜਾਂਦਾ, ਕਿਤੇ ਕਿਤੇ ਅਗਨ ਭੇਟ ਕੀਤੇ ਜਾਂਦੇ ਆ, ਉਹਨਾਂ ਨੂੰ ਜਿਹੜੇ ਮੁਰਜਮ ਆ ਕਿਸੇ ਨੂੰ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਦਿੱਤਾ, ਕੋਈ ਸਜਾਵਾਂ ਨਹੀਂ ਹੋਣੀਆਂ, ਕੋਈ ਕੁਛ ਨਹੀਂ ਹੁੰਦਾ। ਜੇ ਕੋਈ ਉਹਨਾਂ ਵਿਰੋਧੀ ਧਿਰਿਆ ਉਹਨੂੰ ਫੜ ਕੇ ਉਹਦੇ ਸਿਰ ਪਾ ਕੇ ਕੇਸ ਦਾ ਜਾਣੀ ਉਹਨੂੰ ਕਰ ਦਿੰਦੇ ਆ। ਇਹ ਧਰਮ ਦਾ ਸਾਡਾ ਰਾਜ ਹੈ। ਜੇ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਸੀਂ ਸਿੱਖ ਕਹਾਉਂਦੇ ਹੋਏ ਸਾਰੇ ਕਹਿੰਦੇ ਸਾਡਾ ਉੱਥੇ ਰਾਜ ਆ, ਅਸੀਂ ਉਹ ਨਹੀਂ ਸਾਡਾ ਸੁਰੱਖਿਅਤ ਹੈਗਾ ਤਾਂ ਬਾਕੀ ਅਸੀਂ ਕਿਸੇ ਦੀ ਰੱਖਿਆ ਕੀ ਕਰਨੀ ਆ? ਜਾਂ ਤੀਸਰੇ ਬੰਦੇ ਆ, ਗਰੀਬ ਆਦਮੀ ਦੀ, ਹੋਰ ਕਿਸੇ ਦੀ ਕੀ ਰੱਖਿਆ ਕਰਨੀ? ਜੇ ਸਾਡਾ ਧਰਮ ਹੀ ਜਿਹੜਾ ਸਾਡਾ ਉੱਥੇ ਸੇਫ ਨਹੀਂ ਹੈਗਾ। ਦੂਜੀ ਗੱਲ ਹੈਗੀ ਆ, ਜਿਹੜਾ ਝੂਠਿਆਂ ਦਾ ਜਿਹੜਾ ਹੈਗਾ ਆ ਉਹ ਬੋਲਬਾਲਾ ਜ਼ਿਆਦਾ ਆ, ਸਿਰਫ ਸਾਡਾ ਦਾ ਜਿਹੜਾ ਅਸੀਂ ਰਾਜਨੀਤਿਕ ਜ਼ਿਆਦਾ ਆ, ਧਰਮੀ ਅਸੀਂ ਘੱਟ ਹੈਗੇ ਹਾਂ। ਮੈਂ ਤਾਂ ਇੱਕ ਆਪਣੀ ਸੁਰਤ ਦੇ ਵਿੱਚ ਦੇਖਿਆ ਜੀ, ਚਲੋ ਅਸੀਂ ਬਾਕੀ ਪਹਿਲਾਂ ਤਾਂ ਰਾਜ ਨਹੀਂ ਦੇਖਿਆ, ਸੁਣਦੇ ਹਾਂ ਪੜ੍ਹਦੇ ਹਾਂ ਵੀ ਦੇਖੋ ਇੰਨੇ ਕਿੰਨੇ ਧਾਰਮੀ ਬੰਦੇ ਸੀਗੇ ਜਿਹੜੇ ਸਾਡਾ ਹਿੰਦੁਸਤਾਨ ਦੇ ਉੱਤੇ ਸਾਰੇ ਤੇਦਾਰ ਸੀ, ਕਾਬਲ ਕੰਧਾਰ ਤਾਂ ਜੀ ਦੇਖੋ ਸਾਰੇ ਥਾਂ ਆਪਣਾ ਰਾਜ ਸੀਗਾ, ਸਾਡੇ ਸਿੱਖਾਂ ਦਾ ਰਾਜ ਚੱਲਦਾ ਸੀ, ਕਿਉਂਕਿ ਉਹ ਧਾਰਮੀ ਲੋਕ ਸੀਗੇ। ਇੱਕ ਗੱਲ ਮੂੰਹ 'ਚੋਂ ਕੱਢਤੀ, ਜਾਨ ਚਲੇ ਜਾਵੇ, ਅਰਦਾਸ ਕਰਤੀ, ਉਦੋਂ ਮਰ ਛੱਕਦੀ ਜਾਊਗਾ, ਪਰਿਵਾਰ ਉਹਨਾਂ ਤਬਾਹ ਹੋ ਜਾਵੇ, ਕੁਛ ਵੀ ਹੋ ਜਾਵੇ, ਉਹਨਾਂ ਨੇ ਉਹ ਜਿਹੜੀ ਅਰਦਾਸ ਕੀਤੀ ਸੀ ਉਹਦੇ ਉੱਤੇ ਪਹਿਰਾ ਦਿੱਤੇ। ਆਪਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਉਦਾਹਰਨਾਂ ਦਿੰਦੇ ਵੀ ਅਟਕ ਵੀ ਅਟਕ ਗਿਆ ਸੀਗਾ ਜਦੋਂ ਅਰਦਾਸ ਕੀਤੀ, ਉਹ ਕਿਉਂ ਸੀ? ਸੱਚੇ ਪਰਮਾਤਮਾ ਦੇ ਨਾਲ ਜੁੜੇ ਸੀ, ਗੁਰੂ ਸਾਹਿਬਾਂ ਅਤੇ ਭਗਤਾਂ 'ਤੇ ਪੂਰਨ ਭਰੋਸਾ ਸੀ ਉਹਨਾਂ ਨੂੰ। ਅੱਜ ਸਾਨੂੰ ਕਿਸੇ ਚੀਜ਼ 'ਤੇ ਭਰੋਸਾ ਨਹੀਂ ਹੈਗਾ। ਜੇ ਸਾਡਾ ਭਾਈ ਸਾਹਿਬ ਜੀ ਭਰੋਸਾ ਹੋਵੇ ਤਾਂ ਫਿਰ ਅਸੀਂ ਕਿਸੇ ਨਾਲ ਵੈਰ ਵਿਰੋਧ ਕਿਉਂ ਕਰੀਏ? ਸਭ ਤੋਂ ਵੱਡੀ ਗੱਲ, ਹੁਣ ਤੁਸੀਂ ਬੜੇ ਬੜੇ ਅਹੁਦਿਆਂ 'ਤੇ ਬੈਠੇ ਆਪਣੇ ਸਾਡੇ, ਅਤੇ ਮੈਨੂੰ ਤਾਂ ਉਹ ਦੇਖ ਲਓ ਤੁਸੀਂ, ਜੇ ਕੋਈ ਗੱਲ ਹੁੰਦੀ ਆ ਆਪਣੀ ਹੁੰਦੀ ਆ, ਤੁਸੀਂ ਆਪਣੇ ਹਰਿਮੰਦਰ ਸਾਹਿਬ ਅਸੀਂ ਕਹਿੰਦੇ ਸਾਰਿਆਂ ਸਾਂਝਾ ਜੀ, ਇੱਕ ਬੰਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ ਜਾਂ ਕੁਛ ਵੀ, ਉਹ ਰੋਜ਼ ਜਾਂਦਾ ਤਾਂ ਉਹਨੂੰ ਰੋਜ਼ੇ ਸਰੂਪ ਦਿੱਤਾ ਜਾਂਦਾ, ਉੱਥੇ ਹੀ ਵਿਤਕਰਾ ਸਾਡਾ ਸ਼ੁਰੂ ਉੱਥੋਂ ਹੋ ਜਾਂਦਾ ਹੈ ਜਿੱਥੇ ਅਸੀਂ ਕਹਿੰਦੇ ਸਾਡੇ ਸਮਾਨਤਾ ਹੈਗੀ ਆ। ਪਰ ਇੱਕ ਮੈਂ ਜ਼ਰੂਰ ਗੱਲ ਕਹਿੰਦਾ, ਇੱਕ ਇਨਸਾਨ ਦੀ ਮੈਂ ਕਦਰ ਜ਼ਰੂਰ ਕਰਦਾ ਹਾਂ, ਜਿਹੜਾ ਹੁਣ ਆਪਣੇ ਪ੍ਰਧਾਨ ਬਣਾਇਆ ਨਾ ਗੋਬਿੰਦ ਸਿੰਘ ਜੀ, ਅਤੇ ਉਹਦੇ ਮੈਂ ਗੋਬਿੰਦ ਲੌਂਗੋਵਾਲ ਹਨ ਜੀ, ਉਹਨਾਂ ਦਾ ਪ੍ਰਧਾਨ ਬਣਾ, ਉਹਦੀ ਮੈਂ ਇਸ ਗੱਲੋਂ ਰਿਸਪੈਕਟ ਕਰਦਾ। ਆਪਣੇ ਅਕਾਲ ਚੈਨਲ ਦੇ ਇੱਕ ਆਪਣੇ ਹਰਪ੍ਰੀਤ ਸਿੰਘ ਮੁੱਖ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਗੁਰਬਾਣੀ ਦੀ ਤੁਕ ਗਲਤ ਪੜ੍ਹਤੀ, ਉਹ ਕਹਿੰਦਾ ਜੀ ਉੱਦਾਂ ਮੈਨੂੰ ਆਸਾ ਦੀ ਵਾਰ ਵੀ ਮੂੰਹ ਬਣ ਜੀਤਿਆ, ਮੇਰੇ ਤੋਂ ਵਿਸਰ ਗਏ, ਮੈਂ ਜਾਣ ਕੇ ਨਹੀਂ ਭੱਗ ਸਕਦਾ, ਮੈਂ ਪੂਰੇ ਪੰਥ ਤੋਂ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਮਾਫ਼ੀ ਮੰਗਦਾ ਇਸ ਗੱਲ। ਮੈਂ ਉਹ ਕਹਿੰਦਾ ਵੀ ਜਦੋਂ ਹੁਣ ਇਨਸਾਨ ਨੇ ਮਾਫ਼ੀ ਮੰਗ ਲਈ ਤਾਂ ਉਦੋਂ ਬਾਅਦ ਫਿਰ ਸਾਡੇ ਕੋਲ ਬਾਕੀ ਕੁਛ ਰਹਿ ਨਹੀਂ ਜਾਂਦਾ, ਫਿਰ ਅਸੀਂ ਨਿੰਦੀ ਜਾਈਏ, ਫਿਰ ਅਸੀਂ ਮਾੜੀ ਗੱਲ ਆ। ਅੱਛਾ ਦੂਸਰੀ ਲੈ ਲਓ, ਹੁਣ ਮੈਂ ਆਪਣੀ ਸੋਚ 'ਤੇ ਜਿਹੜੀਆਂ ਦੇਖਦੇ ਹਾਂ, ਅਸੀਂ ਤਾਂ ਇੰਗਲੈਂਡ 'ਚ ਬੈਠੇ ਸੀ, 1984 ਤੋਂ ਪਹਿਲਾਂ ਦੀ ਗੱਲ ਹੈ, ਜਦੋਂ ਸੰਤ ਜਰਨੈਲ ਸਿੰਘ ਹੋਣੀ ਹਾਲੇ ਜਾਮੇ ਸੀਗਾ ਆਪਣੇ, ਜਦੋਂ ਉਹ ਜਿੱਦਾਂ ਉਹ ਸ਼ਹੀਦ ਨਹੀਂ ਹੋਏ ਸੀਗੇ, ਉਹਦੀ ਗੱਲ ਹੈ। ਉਹਨਾਂ ਨੇ ਦੇਖੋ ਜੇ ਕਿਸੇ ਬੱਚੀ ਦੇ ਨਾਲ ਗਲਤ ਕਿਸੇ ਨੇ ਕੰਮ ਕੀਤਾ ਸੀ, ਉਹ ਵੀ ਉਹਨਾਂ ਨੂੰ ਉਹ ਭਾਵੇਂ ਕਿਸੇ ਦਾ ਅਮੀਰ ਆਦਮੀ ਦਾ ਸੀਗਾ ਨਾ ਮੁੰਡਾ, ਉਹਨੂੰ ਕਹਿੰਦੇ ਸੀ ਵੱਢ ਕੇ ਉਹਨਾਂ ਨੂੰ ਭੇਜ ਦਿੰਦੇ ਸੀ ਉੱਥੇ, ਕਹਿੰਦੇ ਲਓ ਜੀ, ਉਹ ਕਹਿੰਦੇ ਜੀ ਇਹਨੂੰ ਮਾਫ਼ ਕਰ ਦਿਓ, ਕਹਿੰਦੇ ਮਾਫ਼ ਕਰ ਦਿਓ, ਜਿਹੜੀ ਬੱਚੀ ਸੀ ਉਹਨਾਂ ਨੂੰ ਤੁਸੀਂ ਰੇਪ ਕੀਤਾ, ਹੋਰ ਤੁਸੀਂ ਬਹੁਤ ਬੰਦੇ ਸੀ ਜਿਹੜੇ ਬਦਮਾਸ਼ ਆਦਮੀ ਤੁਹਾਡੀਆਂ ਜ਼ਮੀਨਾਂ 'ਤੇ ਜਾਇਦਾਦਾਂ ਕਬਜ਼ਾ ਕਰਦੇ ਸੀ, ਉਹ ਸੰਤਾਂ ਨੇ ਜਦੋਂ ਇੱਕ ਵਚਨ ਕਹਿੰਦੇ ਵੀ ਛੱਡ ਦੇ ਭਾਈ ਇਹ ਗਰੀਬ ਆਦਮੀ, ਉਹ ਛੱਡ ਕੇ ਨੱਠ ਜਾਂਦੇ ਸੀ, ਸਰਕਾਰਾਂ ਵੀ ਸੀਗੀਆਂ ਸਾਰਾ ਕੁਛ ਗਿਆ, ਉਸ ਗੁਰਸਿੱਖ ਦਾ ਕਿਉਂ ਕਿਹੜਾ ਮੰਨਿਆ ਜਾਂਦਾ ਸੀ? ਕਿਉਂਕਿ ਉਹਨਾਂ ਨੇ ਇੱਕ ਗੱਲ ਕਹਿਤੀ ਸੀ, ਨਾ ਮੈਂ ਆਪਣੇ ਵਿਆਹੁਣੇ ਆ, ਮੈਂ ਆਪਣੇ ਪੁੱਤ ਨਹੀਂ ਵਿਆਹੁਣੇ, ਮੈਂ ਤਾਂ ਧਰਮ ਦੇ ਉੱਤੇ ਪਹਿਰਾ ਦੇਣਾ, ਮੈਂ ਸਾਰਾ ਉਸ ਇਨਸਾਨ ਦੀ। ਹਾਲੇ ਤੱਕ ਜਿਹੜੇ ਮੁੰਡੇ ਬਾਅਦ ਦੇ ਵਿੱਚ ਜੰਮੇ ਪਲੇ ਆ ਉਹਨਾਂ ਦੀਆਂ ਜਿਹੜੀਆਂ ਫੋਟੋਆਂ ਗਲਾਂ 'ਚ ਪਾਈ ਫਿਰਦੇ ਆ, ਉਹ ਹੈਗਾ ਧਰਮੀ ਰਾਜ ਸੀ। ਪਰ ਜਿਹੜੀ ਤੁਸੀਂ ਗੱਲ ਕਹਿੰਦੇ ਜਿਹੜਾ ਬੰਦਾ, ਹੁਣ ਤੁਸੀਂ ਆਪਣੀ ਸਰਕਾਰ ਦੀ ਗੱਲ ਕਰਦੇ ਹੋ ਉੱਤੇ, ਹੁਣ ਜਿਹੜਾ ਬੰਦਾ ਚੰਗੇ ਕੰਮ ਕਰੂਗਾ, ਸਾਡਾ ਸਮਾਜ ਜਿਹੜਾ ਇੱਦਾਂ ਦਾ ਹੋ ਗਿਆ, ਉਸ ਬੰਦੇ ਨੂੰ ਕਹਿੰਦਾ ਇਹਨੂੰ ਨਰਕ 'ਚ ਸਿੱਟੋ,
ਇਹਦਾ ਅਸੀਂ ਕੰਮ ਨਹੀਂ ਚੱਲਣ ਦੇਣਾ, ਸਾਡੇ ਵਰਗਾ ਪਾਪੀ ਬਣ ਜਾ ਤੁਸੀਂ, ਸਾਰਾ ਕੁਛ ਹੋਈ ਜਾਵੇ ਫਿਰ ਤੁਸੀਂ ਠੀਕ ਆ। ਜੇ ਉਹ ਕਹਿੰਦੇ ਵੀ ਇਹ ਚੰਗਾ ਕੰਮ ਕਰਦਾ, ਇਹ ਤਾਂ ਯਾਰ ਮੂਹਰੇ ਨਿਕਲ ਜਾਊਗਾ, ਇਹਦੇ ਤਾਂ ਮਗਰ ਲੋਕ ਤੁਰ ਪੈਣਗੇ। ਸੰਤਾਂ ਨੂੰ ਮਰਾਉਣ ਦਾ ਕਾਰਨ ਇਹੀ ਸੀਗਾ ਵੀ ਉਹ ਜਿਹੜੇ ਸਾਰੀ ਦੁਨੀਆ ਉਹਨਾਂ ਦੇ ਮਗਰ ਤੁਰ ਪਏ ਸੀ। ਜੇ ਕੋਈ ਸਿੰਘ ਵੀ ਸੀਗਾ ਨਾ, ਉਹ ਕਹਿੰਦੇ ਚੱਕ ਰਿਆਂਗੇ ਫੱਟੇ, ਉਹ ਕਹਿੰਦੇ ਤੂੰ ਫੱਟੇ ਕੀ ਚੱਕੇ ਆ, ਹਾਲੇ ਅੰਮ੍ਰਿਤਸਰ ਤੂੰ ਆਪਣੇ ਅਨੰਦਪੁਰ ਸਾਹਿਬ ਬੜਿਆ ਨਹੀਂ, ਅੰਮ੍ਰਿਤ ਛਕਿਆ ਨਹੀਂ, ਗੁਰੂ ਵਾਲਾ ਬਣਿਆ ਨਹੀਂ, ਤੂੰ ਇੱਦਾਂ ਦੀਆਂ ਗੱਲਾਂ ਕਰਦਾ ਆ। ਉਹਨਾਂ ਟਾਈਮਾਂ 'ਚ ਕਿਉਂ ਰੇਪ ਨਹੀਂ ਸੀ ਹੁੰਦੀ, ਉਹਨਾਂ ਟਾਈਮਾਂ 'ਚ ਬਦਮਾਸ਼ ਸਾਰੇ ਨੱਠ ਗਏ ਸੀਗੇ। ਉਹ ਸਾਰੇ ਸੰਤਾਂ ਦੇ ਨਾਲ ਗੁਰਸਿੱਖੀ ਵਾਲਾ ਜੀਵਨ ਉਹਨੇ ਧਾਰ ਲਿਆ ਸੀ। ਜਿਹੜੇ ਕਮਿਊਨਿਸਟ ਮਾਇੰਡਡ ਸੀ ਉਹ ਵੀ ਗੁਰਸਿੱਖ ਬਣ ਗਏ, ਕਿਉਂਕਿ ਜਦੋਂ ਪ੍ਰਚਾਰ ਹੁੰਦਾ ਸੀਗਾ। ਹੁਣ ਭਾਅ ਜੀ ਤੁਹਾਡੇ ਸਾਹਮਣੇ 5 ਸਾਲ ਦੀ, 2 ਸਾਲ ਦੀ, 7 ਸਾਲ ਦੀ, ਉਹਨਾਂ ਨਾਲ ਕਿੰਨਾ ਮਾੜਾ ਕੰਮ ਹੋ ਰਿਹਾ ਆ। ਜੇ ਹੁਣ ਸਾਡਾ ਧਰਮ ਦੀ ਰਾਸ਼ੀ ਰਾਜ ਕਹਿੰਦੇ, ਅਸੀਂ ਕਹਿੰਦੇ ਸਾਰਾ ਕੁਛ ਕਰ ਸਕਦੇ ਹਾਂ, ਉਹ ਅਸੀਂ ਤਾਂ ਇਹਨਾਂ ਨੂੰ ਨਹੀਂ ਠੱਲ ਪਾ ਸਕਦੇ। ਉਹ ਸਾਡੇ ਜਿਹੜੇ ਨੌਜਵਾਨ ਬੱਚੇ ਆ, ਇਹ ਡਰੱਗ ਖਾ ਕੇ ਮਰੀ ਜਾਂਦੇ ਆ, ਇਹ ਪੁੱਠੇ ਪਾਸੇ ਨੂੰ ਤੁਰੇ ਆ। ਇਹਨਾਂ ਨੂੰ ਸੇਧ ਦੇਣ ਵਾਲੇ ਹੋਣ ਤਾਂ ਉਹ ਤੁਰਨ ਕਾਤੇ ਦੂਏ ਪਾਸੇ ਨੂੰ, ਉਹਨਾਂ ਨੂੰ ਲੋੜ ਕੀ ਆ ਵੀ ਉਹ ਪਾਸੇ ਜਾ। ਕਿਹੜਾ ਜਿਹੜਾ ਬੱਚਾ ਹੈ ਉਹਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ, ਕਿਹੜੇ ਮਾਂ ਬਾਪ ਦੇ ਮਨ 'ਚ ਆਉਂਦੀ ਵੀ ਜਿਸ ਬੱਚੇ ਨੂੰ ਮੈਂ ਆਪਣੇ ਸੁੱਖਾਂ ਸੁੱਖ ਕੇ ਗੁਰਦੁਆਰਾ ਸਾਹਿਬ ਅਰਦਾਸਾਂ ਕਰਕੇ ਲਿਆ, ਮੇਰਾ ਬੱਚਾ ਗਲਤ ਕੰਮ ਕਰੇ, ਕੋਈ ਨਹੀਂ ਕਹਿੰਦਾ। ਜਿਹੜੀ ਸਿੱਖਿਆ ਜਿਹੜੀ ਨਾ, ਜਦੋਂ ਅਸੀਂ ਸਿੱਖਿਆ ਘਰਾਂ ਦੇ ਵਿੱਚ ਜਿਹੜੀ ਨੀਂਹ ਜਿੰਨਾ ਚਿਰ ਪੱਕੀ ਕਰਦੇ ਨਾ ਭਾਈ ਸਾਹਿਬ, ਉਨਾ ਚਿਰ ਸਾਡੀ ਧਰਮ ਦੀ ਜਿਹੜੀ ਗੱਲ ਵੀ ਨਹੀਂ ਚੱਲਣੀ। ਉੱਤੇ ਰਾਜਨੀਤੀ ਤਾਂ ਹੀ ਕਰਾਂਗੇ ਜੇ ਅਸੀਂ ਆਪ ਧਰਮੀ ਹੋਵਾਂਗੇ। ਜੇ ਸਿਰਫ ਅਤੇ ਸਿਰਫ ਅਸੀਂ ਬਾਕੀ ਹਾਂ ਜੀ ਹਲਾ ਲਾਲਾ ਕਰਦੇ ਹਾਂ, ਉਹ ਮੈਨੂੰ ਇਹ ਨਹੀਂ ਸਮਝ ਆਉਂਦੀ। ਕਈ ਵਾਰੀ ਪਤਾ ਕੀ ਕਹਿੰਦਾ, ਉਹ ਗਾਲਾਂ ਕੱਢਦਾ ਹੁੰਦਾ, ਉਹ ਪਿੱਛੇ ਬੋਲੇ ਸੋਨੇ ਸਤਿ ਸ਼੍ਰੀ ਅਕਾਲ ਕਰਦੇ ਹੁੰਦੇ। ਉਹਨਾਂ ਨੂੰ ਇਹੀ ਨਹੀਂ ਪਤਾ ਵੀ ਅਸੀਂ ਗੱਲ ਕਿਹੜੀ ਦਾ ਅਸੀਂ ਫੁੱਲ ਫਤਿਹ ਅਸੀਂ ਜਕਾਰਾ ਬੁਲਾ ਰਹੇ ਹਾਂ। ਇਹ ਸਾਡੇ ਹਾਲਾਤ ਹੈਗੇ ਆ, ਸਾਡੇ ਮਾਨਸਿਕ ਤੌਰ 'ਤੇ ਜਿਹੜੇ ਆ, ਜਿੰਨੇ ਚਿਰ ਸੈੱਟ ਨਹੀਂ ਨਾ ਹੁੰਦੇ ਉਨਾ ਚਿਰ ਗੱਲ ਨਹੀਂ ਬਣਨੀ। ਅਸੀਂ ਪੰਜਾਬ ਦਾ ਤਾਂ ਹੀ ਭਲਾ ਕਰ ਸਕਦੇ। ਹੁਣ ਸਾਡੇ ਪੰਜਾਬ ਦੇ ਵਿੱਚ ਆ ਪੰਜਾਬੀ, ਦੇਖ ਲਓ ਸਾਡੇ ਕੋਲ ਉੱਥੇ ਕਿੰਨੇ ਕੁ ਆ। ਹੁਣ ਦੂਜੀਆਂ ਸਟੇਟਾਂ ਵਾਲਿਆਂ ਨੇ ਉਹਨਾਂ ਨੇ ਉੱਥੇ ਆ ਕੇ ਰਾਜ ਕਰ ਲਿਆ ਆਪਣੇ, ਉਹਨਾਂ ਦੇ MLA ਬਣ ਜਾਣੇ ਆ, ਉਹਨਾਂ ਦੇ MP ਬਣ ਜਾਣੇ, ਕੌਂਸਲਰ ਤਾਂ ਬਣੀ ਜਾਂਦੇ ਆ, ਅਤੇ ਮੁੜ ਕੇ ਆਉਣੇ ਫਿਰ ਦੇਖਾਂਗੇ ਕੀ ਹੁੰਦਾ ਸਾਡੇ ਨਾਲ। ਇਸ ਕਰਕੇ ਸਾਰੇ ਜਿੰਨਾ ਚਿਰ ਅਸੀਂ, ਚਾਹੇ ਉਹ ਕਾਂਗਰਸੀ ਹੋਵੇ, ਚਾਹੇ ਕੋਈ ਅਕਾਲੀ ਹੋਵੇ, ਚਾਹੇ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਜਿੰਨਾ ਚਿਰ ਤੁਸੀਂ ਆਪਸ ਵਿੱਚ ਭਰਾ ਇਕੱਠੇ ਨਹੀਂ ਨਾ ਹੁੰਦੇ, ਜਦੋਂ ਇਲੈਕਸ਼ਨਾਂ ਆਉਂਦੀਆਂ ਉਦੋਂ ਤੁਹਾਡਾ ਆਪਣਾ ਕੰਮ, ਆਪਣੇ ਏਜੰਡੇ ਦੱਸੋ, ਨਾ ਕਿ ਕਿਸੇ ਨੂੰ ਬਦਨਾਮ ਕਰੋ, ਤਾਂ ਅਸੀਂ ਜਾ ਕੇ ਸੁਧਰ ਸਕਦੇ ਹਾਂ। ਸੇਵਾ ਸਿੰਘ ਜੀ, ਭਾਅ ਜੀ ਉਹਨਾਂ ਨੇ ਕਿਹਾ ਕਿ ਪਰਿਵਾਰ ਦੇ ਵਿੱਚੋਂ ਇਹ ਸਾਰੇ ਆ ਜਿਹੜੀ ਸ਼ੁਰੂ ਹੁੰਦੀ ਆ, ਇਹਦਾ ਮਤਲਬ ਇਹ ਹੋਇਆ ਵੀ ਅਸੀਂ, ਸਾਨੂੰ ਇੱਕ ਤਾਂ ਜੇ ਅਸੀਂ ਕਿਸੇ ਗੀਤਾਂ ਵੱਲ ਨੂੰ ਚੱਲਦੇ ਹਾਂ ਤਾਂ ਸਾਨੂੰ ਅਸ਼ਲੀਲਤਾ ਸੁਣਨ ਦੀ ਆਦਤ ਪੈ ਗਈ ਆ, ਗੁਰਬਾਣੀ ਅਸੀਂ ਵਿਸਾਰ ਦਿੱਤੀ ਆ। ਜੇ ਅਸੀਂ ਕਿਸੇ ਕੰਮਾਂ ਵੱਲੋਂ ਦੇਖਦੇ ਹਾਂ ਕਿ ਸਾਨੂੰ ਉਹਦੇ 'ਚ ਇਹ ਆ ਕਿ ਸਾਡੀ ਰੁਝਾਨ ਜਿਹੜਾ ਕਿ ਤਮਾਸ਼ਬੀਨ ਵਾਂਗੂ ਜਿਹੜਾ ਵੱਧਦਾ ਜਾ ਰਿਹਾ, ਲੇਕਿਨ ਜਿਹੜੀ ਸੱਚਾਈ ਆ ਉਹਦੇ 'ਤੇ ਅਸੀਂ ਘੱਟ ਪਹਿਰਾ ਦਿੰਦੇ ਹਾਂ ਕਿ ਅੱਜ ਸਾਡੀ ਕੌਮ ਦੀ ਜਿਹੜੀ ਦੁਬਧਾ ਆ, ਕੌਮ ਦੇ ਵਿੱਚ ਜਿਹੜਾ ਹਰ ਥਾਂ 'ਤੇ ਕੌਮ ਨੂੰ ਧੱਕੇ ਪੈਂਦੇ ਆ, ਇਹੀ ਕਾਰਨ ਤਾਂ ਨਹੀਂ ਕਿ ਅਸੀਂ ਖੁਦ ਨਹੀਂ ਆਪਣੇ ਘਰ ਨੂੰ ਸੰਭਾਲ ਸਕੇ ਅਤੇ ਅਸੀਂ ਖੁਦ ਗੁਰਬਾਣੀ ਨੂੰ ਵਿਸਾਰ ਦਿੱਤਾ, ਅਤੇ ਫਿਰ ਗੁਰੂ ਸਾਹਿਬ ਸਾਡੀ ਕਿੱਥੋਂ ਮਦਦ ਕਰਨਗੇ। ਹਾਂ, ਤੁਸੀਂ ਜਿਹੜੀ ਗੱਲ ਕੀਤੀ ਗੁਰੂ ਸਾਹਿਬ ਨੇ ਕਲ ਕੀਤਾ, ਪਿਤਾ ਨੇ ਇਹੀ ਗੱਲ ਕਹੀ ਸਾਨੂੰ ਵਾਰ ਵਾਰ, ਜਾਬੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਕੀ ਪ੍ਰਤੀਤ। ਮੈਂ ਜਿੱਦਾਂ ਭਾਅ ਜੀ ਨੇ ਗੱਲ ਕੀਤੀ ਸੰਤ ਜਰਨੈਲ ਸਿੰਘ ਜੀ ਦੀ ਗੱਲ ਕਰਦੇ ਹਾਂ, ਜਾਂ ਉਹਨਾਂ ਨੇ ਸਵਾਮੀ ਜੀ ਨੇ ਉਹਨਾਂ ਬਾਰੇ ਇਹ ਵੀ ਲਿਖਿਆ ਵੀ ਸੰਤ ਜਰਨੈਲ ਸਿੰਘ ਜੀ ਕੋਈ ਗਲਤ ਕੰਮ ਨਹੀਂ ਸੀ ਕਰਦਾ। ਉਹ ਕਮਿਊਨਿਸਟਾਂ ਦੀ ਲਹਿਰ ਜਿਹੜੀ ਉਸ ਟਾਈਮ ਚੱਲੀ ਹੋਈ ਸੀ, ਇੱਥੇ ਜ਼ੋਰ ਜਿਹੜਾ ਪੱਤਤ ਪੁਣੇ ਵੱਲ ਵੀ ਲੋਕ ਜਾ ਰਹੇ ਸੀਗੇ, ਅਤੇ ਬਹੁਤ ਸਾਰੀਆਂ ਜਿਹੜੀ ਉਦਾਹਰਣਾਂ ਜਿਹੜੀਆਂ ਹੈਗੀਆਂ, ਜਿਹੜੇ ਸੱਚ ਨੂੰ ਉਹਨਾਂ ਨੇ ਗੱਲ ਕਈ ਗੱਲਾਂ 'ਚ ਕੱਢੀਆਂ। ਉਹ ਕਮਿਊਨਿਸਟ ਦਾ ਪ੍ਰਭਾਵ ਜਿਹੜਾ ਆਪਣਾ ਕਾਫੀ ਪੈ ਰਿਹਾ ਸੀ, ਉਹ ਜਿਹੜੇ ਕਮਿਊਨਿਸਟ ਵਾਲੇ ਸੁਭਾਅ ਵਾਲੇ ਬੰਦੇ ਸੀਗੇ, ਸੰਤਾਂ ਦੇ ਲੈਕਚਰ ਨੂੰ ਸੁਣ ਸੁਣ ਕੇ ਉਹ ਜਿਹੜਾ ਸਿੱਖੀ ਵੱਲ ਨੂੰ ਧਾਰਨ ਹੋ ਰਹੇ ਸੀ, ਸਿੱਖੀ ਪ੍ਰਚਾਰ ਵੱਲ ਆ ਰਹੇ ਸੀ, ਆਪਣੇ ਹੱਕਾਂ ਦੀ ਗੱਲ ਇਹ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿੱਤੀ ਸੀ। ਦੂਜੀ ਗੱਲ ਜਿਹੜੀ ਆਪਾਂ ਤੁਸੀਂ ਇਹ ਵਾਰ ਵਾਰ ਇਹ ਕਰਦੇ ਹਾਂ ਵੀ ਸਾਡਾ ਸਿਧਾਂਤ, ਅਸੀਂ ਗਏ ਕਿੱਥੇ ਹਾਂ। ਸੰਤ ਹਰਜਨ ਸਿੰਘ ਲੌਂਗੋਵਾਲ ਦੀ ਜੇ ਆਪਾਂ ਗੱਲ ਕਰਦੇ ਹਾਂ, ਉਸ ਟਾਈਮ ਅਕਾਲੀ ਦਲ ਦੇ ਪ੍ਰਧਾਨ ਸੀਗੇ, ਜਦੋਂ ਕਿਤੇ ਉਹਨਾਂ ਦਾ ਬਿਆਨ ਆ ਜਾਣ ਤਾਂ ਦਿੱਲੀ ਦੀਆਂ ਕੰਧਾਂ ਕੰਬਣ ਲੱਗ ਪੈਂਦੀਆਂ ਸੀਗੀਆਂ। ਇਹ ਆਪਾਂ ਭਾਵਾਂ ਉਹਨਾਂ ਨੂੰ ਅੱਜ ਇਸ ਕਈ ਤਰ੍ਹਾਂ ਦਾ ਲੈਂਦੇ ਹਾਂ, ਜਦੋਂ ਉਹ ਬਿਆਨ ਦਿੰਦੇ ਸੀਗੇ ਨਾ ਵੀ ਕੱਲ੍ਹ ਨੂੰ ਆਹ ਹੋਣਾ, ਤਾਂ ਦਿੱਲੀ ਦੀਆਂ ਕੰਘਾਂ ਹਿਲਦੀਆਂ ਸੀਗੀਆਂ। ਜਦੇ ਅਸੀਂ ਉਹ ਜੇਲ੍ਹ 'ਚ ਉੱਤੇ ਜਾਣ ਲੱਗੇ ਤਾਂ ਉਹਨਾਂ ਨੇ ਇਹ ਗੱਲ ਦਿੱਤੀ ਸੀ ਵੀ ਕੱਲ੍ਹ ਤੋਂ, ਪਰਸੋਂ ਤੋਂ 19 ਤਰੀਕ ਤੋਂ ਅਸੀਂ ਰੇਲਾਂ ਬੰਦ ਕਰ ਦੇਣੀਆਂ। ਸੰਤ ਨਾਲ ਸੀ, ਜਰਨੈਲ ਸਿੰਘ ਵੀ ਨਾਲ ਸੀ, ਮਤਲਬ ਅਕਾਲੀ ਦਲ ਦੇ ਪ੍ਰਧਾਨ ਉਹ ਸੀ। ਮੇਰ ਦਾ ਕਹਿਣ ਦਾ ਮਤਲਬ ਇਹ, ਉਸ ਟਾਈਮ ਅਕਾਲੀ ਦਲ ਦਾ ਇੱਕ ਬਿਆਨ ਆਇਆ ਹੁੰਦਾ ਨਾ ਦਿੱਲੀ ਕੰਬਦੀ ਸੀ, ਅੱਜ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਲੀਚੜੀਆਂ ਕੱਢਦੇ ਫਿਰਦੇ ਆ ਮਨਿਸਟਰੀਆਂ ਵਾਸਤੇ, ਲਿਲੜੀਆਂ ਕੱਢਦੇ ਫਿਰਦੇ ਉਹਨਾਂ ਦੇ ਮੂਹਰੇ, ਸਾਨੂੰ ਮਨਿਸਟਰੀ ਦੇ ਦੇ ਅਤੇ ਉਹ ਧੱਕੇ ਮਾਰਦੇ ਵੀ ਤੁਸੀਂ ਉਹ ਸਾਨੂੰ, ਉਹਨਾਂ ਕੋਲ ਟਾਈਮ ਨਹੀਂ ਮਿਲਦਾ, ਅਤੇ ਉਹ ਕਹਿੰਦੇ ਸੀ ਸੰਤ ਜਰਨੈਲ ਸਿੰਘ ਸਾਨੂੰ ਟਾਈਮ ਦੋ ਵੀ ਤੁਹਾਡੇ ਨਾਲ ਗੱਲ ਕਰਨੀ ਆ। ਇਹ ਫਰਕ ਸਾਡੇ ਕਿਰਦਾਰ ਦੇ ਵਿੱਚ ਆਇਆ ਹੋਇਆ, ਅਤੇ ਅਸੀਂ ਮਨਿਸਟਰੀਆਂ ਕਰਕੇ ਜਿਹੜੀਆਂ ਗੱਲਾਂ ਕਰਦੇ ਹਾਂ, ਆਪਣੀ ਥੋੜ੍ਹੀ ਮਨਿਸਟਰੀ ਕਰਕੇ ਆਪਣੇ ਸਾਰੇ ਧਰਮ ਦੇ ਜਿਹੜੇ ਆ ਅਸੂਲ ਅਸੀਂ ਛਿੱਕੇ ਟੰਗੇ ਹੋਏ ਆ। ਆਪਣਾ ਤੇਜ਼ ਜਿਹੜਾ ਗੁਰੂ ਸਾਹਿਬ ਤੋਂ ਸਾਨੂੰ ਤੇਜ਼ ਨਹੀਂ ਮਿਲ ਰਿਹਾ। ਹੁਣ ਕੋਈ ਸੁਖਬੀਰ ਸਿੰਘ ਦਾ ਕੋਈ ਬਿਆਨ ਆਪਾਂ ਦੇ ਦੇ, ਲੋਕ ਉਹਨੂੰ ਇਗਨੋਰ ਕਰ ਦਿੰਦੇ, ਸੁਣ
ਅਤੇ ਆਮ ਸਾਨੂੰ ਪਤਾ ਲੱਗਣਾ ਵੀ ਅਕਾਲੀ ਦਲ ਨੇ ਕੱਲ੍ਹ ਨੂੰ ਆਹ ਬਿਆਨ ਦਿੱਤਾ ਸੁਣਨਾ, ਅਤੇ ਅੱਜ ਲੋਕ ਉਹਦੇ ਬਿਆਨ ਨੂੰ ਸੁਣਦੇ ਪੜ੍ਹਦੇ ਨਹੀਂ ਹੈਗੇ। ਇਹ ਤੁਸੀਂ ਰੱਖੋ ਕੀ ਸਿਧਾਂਤ ਅਸੀਂ ਗਾਹਾਂ ਲੈ ਕੇ ਜਾਵਾਂਗੇ ਆਪਣੇ ਸਿਧਾਂਤ ਸਿੱਖੀ ਸਿਧਾਂਤ ਆ। ਇਸ ਕਰਕੇ ਸਾਨੂੰ ਅੱਜ ਵੀ ਲੋੜ ਹੈ, ਜਿੰਨੇ ਸ਼ਹਿਰ ਦੇ ਜਿਹੜੇ ਸਾਡੇ ਪੁਰਾਣੇ ਲੀਡਰ ਹੈਗੇ ਆ ਉਹ ਸੋਚਦੇ ਹੈਗੇ ਵਿਚਾਰਦੇ, ਉਹਨਾਂ ਨੂੰ ਪਤਾ ਨਹੀਂ ਵੀ ਪਤਾ ਸਾਰਾ ਕੁਝ, ਪਰ ਅਸੀਂ ਸੱਚਾਈ ਤੋਂ ਬਹੁਤ ਦੂਰ ਹੋ ਜਾ ਰਹੇ ਹਾਂ ਆਪਣੇ ਮੁਹਾਦ ਵਾਸਤੇ, ਥੋੜ੍ਹੇ ਥੋੜ੍ਹੇ ਸਵਾਰਥ ਵਾਸਤੇ ਅਸੀਂ ਇਹਨਾਂ ਗੱਲਾਂ ਦੇ ਵਿੱਚ ਦਲਦਲ ਦੇ ਵਿੱਚ ਫਸਦੇ ਜਾ ਰਹੇ ਹਾਂ। ਅਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਜਿੰਨੇ ਵੀ ਹੈਗੇ ਆ ਨਾ, ਕੋਸ਼ਿਸ਼ ਕਰੋ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਸਾਨੂੰ ਹੁਣ ਦਲਦਲ ਦੇ ਵਿੱਚੋਂ ਕੱਢ ਲਓ, ਅਤੇ ਤੋਂ ਬਿਨਾਂ ਕੱਢਣ ਵਾਲਾ ਕੋਈ ਨਹੀਂ। ਅਤੇ ਉਹਨਾਂ ਵੀਰਾਂ ਦੇ ਨਾਲ ਜੁੜੋ ਜਿਹੜੇ ਦਲਦਲ ਦੇ ਵਿੱਚੋਂ ਨਿਕਲੇ ਆ, ਜਿਹੜੇ ਆ ਫਸੇ ਉਹਨਾਂ ਦੇ ਨਹੀਂ, ਜੇ ਉਹਨਾਂ ਨੂੰ ਹੱਥ ਫੜਾਓ ਜਿਹੜੇ ਬਾਹਰ ਖੜੇ ਆ ਦਲਦਲ 'ਚੋਂ, ਉਹਨਾਂ ਨੂੰ ਹੱਥ ਫੜਾ ਕਰਕੇ ਉਹਨਾਂ ਦੀ ਮਦਦ ਲੈ ਕਰਕੇ ਬਾਹਰ ਨਿਕਲੋ ਅਤੇ ਅਰਦਾਸ ਕਰੋ ਗੁਰਚਰਨਾਂ ਦੇ ਵਿੱਚ ਵੀ ਆਪਣੇ ਪੰਥ ਦਾ ਅਤੇ ਆਪਣੇ ਦੇਸ਼ ਦਾ, ਪੰਜਾਬ ਦਾ ਭਾਅ ਜੀ, ਅਤੇ ਮੈਂ ਸਾਡਾ ਸਾਰਾ ਦੇਸ਼ ਆਪਣਾ ਹੀ ਆ, ਭਾਰਤ ਦੇਸ਼ ਆਪਣਾ ਦੇਸ਼ ਆ। ਇਹਦੇ ਵਾਸਤੇ ਅਸੀਂ ਕੁਰਬਾਨੀਆਂ ਕੀਤੀਆਂ, ਜਿਹੜੀ ਤੁਸੀਂ ਗੱਲ ਪਿੱਛੇ ਕੀਤੀ ਵੀ ਜਿੰਨੀ ਭ੍ਰਿਸ਼ਟਾਚਾਰ ਜਿੰਨਾ ਕਿੰਨਾ ਕੁਛ ਹੋ ਰਿਹਾ, ਦੂਸਰੀ ਪਾਰਟੀ ਨੂੰ ਰਲਾਉ ਦਿੱਤਾ ਜਾਂਦਾ, ਦੂਸਰੀ ਨੂੰ ਦਿੱਤਾ ਜਾਂਦਾ, ਇਹਦੇ ਵਿੱਚ ਦੁਖਾਨ ਤਾਂ ਸਾਡੇ ਸਾਰੇ ਸਿੱਖ ਕੌਮ ਨੂੰ ਹੀ ਆ। ਸਾਰੇ ਹਿੰਦੁਸਤਾਨ ਦੇ ਉੱਪਰ ਕਬਜ਼ਾ ਹੋਇਆ 300 ਸਾਲ ਪਹਿਲਾਂ, ਜਿਹੜਾ ਸਾਰੇ ਹਿੰਦੁਸਤਾਨ ਦੇ ਉੱਪਰ ਬਾਹਰਲੇ ਅੰਗਰੇਜ਼ਾਂ ਨੇ ਕਬਜ਼ਾ ਕਰੀ ਰੱਖਿਆ, ਮਹਾਰਾਜਾ ਰਣਜੀਤ ਸਿੰਘ ਦੀ ਹੁੰਦਿਆਂ ਇਹਨਾਂ ਦਾ ਜੋਰਤ ਨੇ ਵੀ ਸਤਲੁਜ ਦਰਿਆ ਟੱਪ ਜਾਣ, ਉਹ ਤੋਂ ਬਾਅਦ ਜਿਹੜਾ ਹੈ ਜੇ ਇਹਨਾਂ ਨੇ ਮਤਲਬ ਰੱਖਿਆ ਮਹਾਰਾਜਾ ਰਣਜੀਤ ਤੋਂ ਬਾਅਦ ਇਹਨਾਂ ਨੇ ਮਤਲਬ ਪੰਜਾਬ ਦੇ ਵਿੱਚ ਜਾ ਕੇ ਪੈਰ ਪਾਇਆ। ਇਹ ਚੀਜ਼ਾਂ ਇਹਨਾਂ ਨੂੰ ਅੱਜ ਇੱਥੇ ਵੀ ਚੁੱਭਦੀਆਂ, ਇਹ ਨਹੀਂ ਹੈਗੇ ਇੰਨੇ ਹੈਗੇ ਅੰਦਰੋਂ, ਜਿਹੜੀ ਆਪਾਂ ਸੋਚ ਰੱਖਦੇ ਨਾ ਜਿਹੜਾ 84 ਦਾ ਜਿਹੜਾ ਇਹਨਾਂ ਦਾ ਵਿੱਚ ਹਾਸਾ ਆਪਾਂ ਨੂੰ ਮਿਲਦਾ ਦਿਖਦਾ ਆ, ਉਹ ਚੀਜ਼ਾਂ ਇਹਨਾਂ ਦੇ ਮਨਾਂ ਦੇ ਵਿੱਚ ਘਾਣ ਕੀਤੀਆਂ ਹੋਈਆਂ ਵੀ ਸਿੱਖ ਜਿਹੜੇ ਆ ਨਾ ਉਹ ਸਿੱਖ ਆ, ਜਦ ਇਹ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਸਿਧਾਂਤ 'ਤੇ ਰਹਿੰਦੇ ਅਤੇ ਇਹਨਾਂ ਨੂੰ ਉੱਪਰ ਕਿਸੇ ਦਾ ਕੋਈ ਕਬਜ਼ਾ ਨਹੀਂ ਕੋਈ ਕਰ ਸਕਦਾ। ਪਰ ਜਦੋਂ ਵਿਪਰਨ ਦੀ ਰੀਤ ਦੇ ਵਿੱਚ ਆ ਜਾਂਦੇ ਆ ਤਾਂ ਜਿਹੜੇ ਹੁਣ ਆਪਣਾ ਦੁਕਾਨ 'ਤੇ ਆਪਾਂ ਵਿਪਰਨ ਦੀ ਰੀਤ 'ਚ ਫਸੇ ਹੋਏ ਹਾਂ, ਜਿਹੜੀਆਂ ਰੀਤਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜੀਆਂ ਗੁਰੂ ਸਾਹਿਬ ਦਾ ਸਿਧਾਂਤ ਹੀ ਘਰ ਘਰ ਪਹੁੰਚਾਉਣਾ ਸੀ, ਉਹੀ ਅਸੀਂ ਵਿਪਰਨ ਦੀ ਰੀਤ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਆਏ ਹਾਂ ਅਤੇ ਉੱਥੇ ਉਹ ਪ੍ਰਚਾਰ ਕਰ ਰਹੇ ਆ, ਅਤੇ ਉੱਥੇ ਜਦ ਉਹ ਪ੍ਰਚਾਰ ਕਰ ਰਹੇ ਤਾਂ ਅਸੀਂ ਆਪ ਕਿੱਥੇ ਨੂੰ ਜਾਵਾਂਗੇ। ਇਸ ਕਰਕੇ ਸਾਨੂੰ ਵਿਚਾਰਨ ਦੀ ਜ਼ਰੂਰਤ ਹੈ, ਆਪਾਂ ਗੁਰੂ ਕੀ ਬਾਣੀ ਦੇ ਨਾਲ ਜੁੜੀਏ ਅਤੇ ਆਪਣੇ ਮਨ ਨੂੰ ਸਟਰੋਂਗ ਰੱਖੀਏ। ਜੋ ਦੇਣਾ ਅਕਾਲ ਪੁਰਖ ਵਾਹਿਗੁਰੂ ਨੂੰ ਦੇਣਾ, ਇਹ ਲਿਲੜੀਆਂ ਕੱਢ ਕੇ ਸਾਡੇ ਆਪਣੇ ਜੀਵਨ ਦੇ ਚਾਰ ਛਿੱਲੜ ਜਿਹੜੇ ਪ੍ਰਸ਼ਾਦਾ ਸਾਰਿਆਂ ਛਕਣਾ, ਇਸ ਕਰਕੇ ਸਾਨੂੰ ਸਿਧਾਂਤ 'ਤੇ ਪਹਿਰਾ ਦੇਣ ਦੀ ਬਹੁਤ ਜ਼ਰੂਰਤ ਹੈ। ਭਾਈ ਬਲਵੀਰ ਸਿੰਘ ਜੀ, ਹੁਣ ਇੱਥੇ ਇੱਕ ਚੀਜ਼ ਜਿਹੜੀ ਹੁੰਦੀ ਆ ਕਿ ਜਦੋਂ ਅਸੀਂ ਇੱਕ ਇਹੋ ਜਿਹੇ ਮਾਹੌਲ ਦੇ ਵਿੱਚ ਪਲਦੇ ਹਾਂ, ਭਾਵ ਮੈਂ ਪੰਜਾਬ ਦੀ ਗੱਲ ਕਰ ਲਵਾਂ, ਪੰਜਾਬ ਦਾ ਜਿਹੜੀ ਜਵਾਨੀ ਆ ਉਹ ਨਸ਼ਿਆਂ ਵੱਲ ਨੂੰ ਤੁਰੀ ਆ, ਪੰਜਾਬ ਦੀ ਜਵਾਨੀ ਜਿਹੜੀ ਆ ਤਮਾਸ਼ਵੀਨ ਅਸ਼ਲੀਲਤਾ ਵੱਲ ਨੂੰ, ਜਿਹੜੇ ਗੀਤਾਂ ਵੱਲ ਨੂੰ ਤੁਰੀ ਆ, ਲੇਕਿਨ ਜਦੋਂ ਆਪਾਂ ਉਸ ਚੀਜ਼ ਨੂੰ ਦੇਖਦੇ ਹਾਂ ਬਾਹਰਲੇ ਮੁਲਕਾਂ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਅਜੇ ਵੀ ਸੱਚਾਈ ਹੈਗੀ ਹੈ, ਜਿਹੜੇ ਮੁੰਡੇ ਸਿੱਖੀ ਵਿਚਾਰ ਰੱਖਦੇ ਆ ਉਹ ਬਹੁਤ ਦ੍ਰਿੜਤਾ ਨਾਲ ਆਪਣੇ ਵਿਚਾਰਾਂ ਦੇ ਉੱਤੇ ਪਹਿਰਾ ਦਿੰਦੇ ਆ, ਕੀ ਇਹ ਟਕਰਾਅ ਤਾਂ ਨਾ ਪੈਦਾ ਹੋਜੂਗਾ ਇੱਕ ਕਿ ਇੱਕ ਪਾਸੇ ਸੱਚਾਈ ਆ ਬਾਹਰਲੇ ਮੁਲਕਾਂ ਦੇ, ਦੂਸਰੇ ਪਾਸੇ ਜਿਹੜਾ ਹੈਗਾ ਉਹ ਜਿਵੇਂ ਕਹਿੰਦੇ ਨੇ ਕਿ ਉਹ ਉਹਨਾਂ ਉਹ ਬਾਣੀ 'ਤੇ ਬਾਣੇ 'ਤੇ ਇੰਨਾ ਵਿਸ਼ਵਾਸ ਜਿਹੜਾ ਉਹ ਇੰਨਾ ਨਹੀਂ ਕਰਦੇ ਅਤੇ ਉਹ ਅਜੇ ਵੀ ਥਿੜਕ ਜਾਂਦੇ ਆ, ਜਿਹੜੇ ਪੰਜਾਬ ਦੀ ਜਵਾਨੀ ਦੀ ਮੈਂ ਗੱਲ ਕਰਦਾ ਜਿਹੜਾ ਨਸ਼ਿਆਂ 'ਚ ਫਸੇ ਹੋ, ਕਿ ਇਹ ਟਕਰਾਅ ਤਾਂ ਨਾ ਬਣ ਜੂਗਾ ਕਿ ਇੱਕ ਸੱਚਾਈ ਵਾਲਾ ਅਤੇ ਦੂਜਾ ਜਿਹੜਾ ਨਹੀਂ ਸੱਚਾਈ। ਦੇਖੋ ਗੱਲ ਪਤਾ ਕਿ ਜਦੋਂ ਤੁਸੀਂ ਗੁਰੂ ਦੀ ਗੱਲ ਕਰਦੇ ਨਾ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨੀ ਆ, ਉਹਦੇ ਵਿੱਚ ਕੋਈ ਟਕਰਾਅ ਨਹੀਂ ਹੋ ਸਕਦਾ, ਕਿਉਂਕਿ ਉਹ ਹੈਗਾ ਸੱਚ। ਆ ਜਿਹੜੇ ਗੀਤ ਰੱਖ ਲਓ ਜਾਂ ਹੋ ਰਿਹਾ, ਇਹ ਤਾਂ ਆਪਣੇ ਮਨ ਜਿਹੜੀ ਘਰ 'ਚ ਗੱਲਾਂ ਬਣਾਈਆਂ ਆ। ਕਈ ਵਾਰੀ ਮੈਂ ਇਹ ਦੇਖਦਾ ਹੁੰਦਾ ਵੀ ਇੱਦਾਂ ਦੇ ਗੱਲਾਂ ਜਿਹੜੀਆਂ ਨਾ ਲਿਖਦੇ ਆ, ਕੁੜੀਆਂ ਦੀਆਂ ਆਸ਼ਕੀ ਦੀਆਂ ਗੱਲਾਂ ਕਰਦੇ ਆ, ਸਕੂਲਾਂ ਮੂਹਰੇ ਖੜ੍ਹਦੇ ਆ ਫਲਾਨਾ, ਇਹ ਬਹੁਤ ਭੈੜੀ ਗੱਲ ਹੈਗੀ ਆ, ਇਹ ਗੱਲਾਂ ਨਹੀਂ ਹੈਗੀਆਂ। ਮੈਂ ਇੱਥੇ ਦੇਖਦਾ ਹੁਣ, ਤੁਸੀਂ ਕਹਿੰਦੇ ਇੱਥੇ ਆਪਣੇ ਨਿਰਵੈਰ ਖਾਲਸਾ ਜਥਾ ਆ ਜੀ ਇੰਗਲੈਂਡ ਦੇ ਵਿੱਚ, ਉਹ ਨੌਜਵਾਨਾਂ ਦਾ ਜਥਾ ਆ, ਉਹ ਘਰ ਘਰ ਜਾ ਜਦੋਂ ਗੁਰਦੁਆਰਿਆਂ ਜਾ ਕੇ ਪ੍ਰਚਾਰ ਕਰਦਾ ਆ, ਬਹੁਤ ਸੋਹਣਾ। ਹੁਣ ਦੇਖੋ ਕਈ ਜਿਹੜੇ ਬੰਦੇ ਲੋਕ ਹੈਗੇ ਆ ਉਹ ਉਹਨਾਂ ਦਾ ਪ੍ਰਚਾਰ ਨਹੀਂ ਚੱਲਦੇ, ਉਹਨਾਂ ਨੂੰ ਪਤਾ ਨਹੀਂ ਕੀ ਚਾਹੀਦਾ ਹੋਊਗਾ, ਹੈ ਨਾ। ਅਤੇ ਜਿਹੜੇ ਸਾਡੇ ਬੱਚੇ ਆ ਛੋਟੇ ਛੋਟੇ, ਉਹ ਪਨੀਰੀ ਜਿਹੜੀ ਆ ਉਹਨਾਂ ਨੂੰ ਸੁਣਨ ਆਉਂਦੇ ਆ, ਕਿਉਂਕਿ ਉਹਨਾਂ ਦੀ ਭਾਸ਼ਾ ਦੇ ਵਿੱਚ ਗੱਲ ਕਰਦੇ ਆ। ਅਤੇ ਮੈਂ ਹੈ ਨਾ ਪੜ੍ਹਦਾ ਸੀਗਾ, ਮਹਾਰਾਜ ਕਹਿੰਦਾ ਨਿੰਦਕ ਦੁਸ਼ਟ ਵਡਿਆਈ ਵੇਖ ਨਾ ਸਕਣ, ਉਹਨਾਂ ਪਰਾਇਆ ਭਲਾ ਨਾ ਸਿਖਾਈ। ਦੇਖੋ ਉਹਦਾ ਰੱਬ ਦਾ ਨਾਂ ਲੈਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ, ਬਾਣੀ ਦੇ ਨਾਲ ਜੋੜਦੇ ਆ। ਉਹ ਜਿਹੜੇ ਨਿੰਦਕ ਲੋਕ ਆ ਜਿਨ੍ਹਾਂ ਦੀ ਸੋਚੀ ਜਿਹੜੀ ਤੁਸੀਂ ਕਹਿੰਦੇ ਨਾ, ਉਹਨਾਂ ਦੀ ਸੋਚ ਉੱਦਾਂ ਦੀ ਆ, ਉਹਨਾਂ ਦਾ ਟਕਰਾਅ ਤਾਂ ਕੁਦਰਤੀ ਹੋਣਾ ਹੀ ਹੋਣਾ ਆ, ਕਿਉਂਕਿ ਉਹ ਉੱਦਾਂ ਚੰਗਾ ਸੋਚਦੇ ਨਹੀਂ ਹੈਗੇ, ਉਹਨਾਂ ਦਾ ਦੂਏ ਪਾਸੇ ਨੂੰ ਕੰਮ ਹੈਗੇ ਆ। ਮਹਾਰਾਜ ਕਹਿੰਦੇ ਇਸ ਜੱਗ ਮੈਂ ਸੋਭਾ ਨਾਮ ਕੀ, ਜੇ ਕਿਸੇ ਨੇ ਸੋਭਾ ਗਾਣੀ ਨਾ, ਗਾਣੇ ਗੁਣੇ ਗਾ ਕੇ ਨਹੀਂ ਹੋਣੀ, ਇਸ ਜੱਗ ਮੈਂ ਸੋਭਾ ਨਾਮ ਕੀ, ਬਿਨ ਨਾਮ ਹੈ ਸੋਭ ਨਾ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ, ਜਾਂਦੀ ਦਾ ਪਤਾ ਲੱਗਦਾ ਕਦੋਂ ਨੜ ਜਾਂਦੀ ਆ, ਇਸ ਕਰਕੇ ਬਾਣੀ ਦੇ ਨਾਲ ਲੱਗੀ, ਰੱਬ ਦਾ ਨਾਂ ਲੱਗੀ। ਦੂਜੀ ਗੱਲ ਹੈਗੀ ਆ, ਮੈਂ ਹੁਣ ਭਾਈ ਸਾਹਿਬ ਜੀ ਮੈਨੂੰ ਗੱਲ, ਕਈ ਬੰਦੇ ਸਾਡੇ ਦੋ ਤਿੰਨ ਤਰ੍ਹਾਂ ਦੇ, ਸਾਡੇ ਇੱਥੇ ਇੱਕ ਤਰ੍ਹਾਂ ਦੀ ਨਹੀਂ ਕੌਮ ਦੇ ਵਿੱਚ ਇਨਸਾਨ ਨੂੰ ਮਹਾਰਾਜ ਦੀ ਬਾਣੀ ਉਹਨੇ ਦੱਸਿਆ ਵੀ ਦੋ ਤਿੰਨ ਤਰ੍ਹਾਂ ਦੇ ਇਨਸਾਨ ਹੈਗੇ ਆ। ਪਹਿਲਾਂ ਦੇਖ ਲਓ ਤੁਸੀਂ, ਇੱਕ ਜਿਹੜਾ ਹੈਗਾ
ਉਹ ਫੁੱਲ ਦੇ ਥੱਲੇ ਬੈਠਾ, ਉਹਨੇ ਗਾਂਦੇ ਹੀ ਖਾਈ ਜਾਣਾ, ਚਿੱਕੜ 'ਚ ਬੈਠਾ, ਉਹ ਚਿੱਕੜ 'ਚ ਬੈਠਾ, ਉਹਨੇ ਚਿੱਕੜੇ ਖਾਈ ਜਾਣਾ, ਉਹ ਕੋਲ ਬੈਠਾ ਨਹੀਂ ਉਹਦੀ ਸੁਗੰਧੀ ਲੈ ਸਕਦਾ, ਅਤੇ ਜਿਹੜੇ ਦੂਰੋਂ ਆਉਂਦੇ ਆ ਵਾ ਉਹ ਆ ਕੇ ਉਹ ਮੌਜਾਂ ਮਾਣਦੇ ਆ, ਸਾਰਾ ਕੁਛ ਸੁਗੰਧੀ ਲੈਂਦੇ ਆ। ਇੱਦਾਂ ਇਨਸਾਨ ਜਿਹੜੇ ਤਿੰਨ ਤਰ੍ਹਾਂ ਦੇ ਇਨਸਾਨ ਆ। ਮਹਾਰਾਜ ਕਹਿੰਦੇ ਕਹਿੰਦੇ ਦੱਸੋ ਸਾਨੂੰ ਕਿੱਦਾਂ ਦੇ। ਉਹ ਕਹਿੰਦੇ ਲਿਆਓ, ਫਿਰ ਪੈਂਦਾ ਇੱਕ ਕਹਿੰਦੇ ਪੱਥਰ ਲਿਆਓ, ਇੱਕ ਪੱਥਰ ਲਿਆਉਂਦਾ ਜੀ, ਕਹਿੰਦੇ ਇੱਕ ਮਿੱਟੀ ਦਾ ਡਲਾ ਲੈ ਆਓ, ਮਿੱਟੀ ਦਾ ਡਲਾ ਲੈਂਦੇ, ਇੱਕ ਪਤਾਸੇ ਲਿਆਉਂਦੇ, ਪਤਾਸੇ ਲਿਆਉਂਦੇ ਜੀ। ਉਹ ਜਦ ਉਹਨਾਂ ਨੂੰ ਕਹਿੰਦੇ ਦੱਸੋ ਜੀ ਹੁਣ ਮਹਾਰਾਜ ਕੀ ਕਰੀਏ, ਕਹਿੰਦੇ ਇਹਨਾਂ ਨੂੰ ਘੋਲ ਦਿਓ ਪਾਣੀ 'ਚ, ਰੱਖ ਦਿਓ ਤਿੰਨਾਂ ਨੂੰ। ਜਾ ਰੱਖਿਆ ਪਹਿਲਾਂ ਜਿਹੜਾ ਪੱਥਰ ਸੀਗਾ, ਕਹਿੰਦੇ ਕੱਢੋ ਤਾਂ ਬਾਹਰ, ਇਹਨੂੰ ਕੋਈ ਅਸਰ ਪਿਆ? ਉਹ ਕਹਿੰਦੇ ਜੀ ਜਦ ਇੱਕ ਹਵਾ ਲੱਗੀ ਉਹ ਪੱਥਰ ਦਾ ਪੱਥਰ ਉੱਦਾਂ ਦਾ ਹੀ। ਉਹ ਜਿਹੜੀ ਮਿੱਟੀ ਸੀ, ਜਦ ਉਹਨੂੰ ਦੇਖਿਆ ਪਾਣੀ ਪੂਣੀ ਡੋਲਿਆ, ਉਹ ਮਿੱਟੀ ਨੇ ਆਪਣੀ ਹੋਂਦ ਰੱਖ ਲਈ। ਜਿਹੜਾ ਤੀਜਾ ਸੀਗਾ ਪਤਾਸੇ ਉਹ ਖੁਰ ਗਏ। ਕਹਿੰਦੇ ਮਹਾਰਾਜ ਜੀ ਸਾਨੂੰ ਇਹਦਾ ਕੌਤਕ ਦਾ ਪਤਾ ਨਹੀਂ ਲੱਗਾ। ਕਹਿੰਦੇ ਜਿਹੜੇ ਇਨਸਾਨ ਜਿਹਨਾਂ ਦੀ ਤੁਸੀਂ ਗੱਲ ਕਰਦੇ ਆ ਉਹ ਹੈਗੇ ਪੱਥਰ, ਉਹ ਜਿੱਦਾਂ ਮਰਜ਼ੀ ਭੇਖ ਧਾਰ ਲੈਣ, ਕੁਛ ਕਰ ਲੈਣ, ਉਹਨਾਂ ਦੇ ਦਿਲ ਜਿਹੜੇ ਆ ਨਾ ਉਹ ਪੱਥਰਾਂ ਵਾਲੇ ਰਹਿਣੇ ਆ। ਦੂਜੀ ਹੈਗੀ ਜਿਹੜੇ ਮਿੱਟੀ ਦੇ ਡਲੇ ਵਰਗੇ, ਉਹ ਕਹਿੰਦੇ ਵੀ ਇਹਨਾਂ ਦੇ ਅੰਦਰ ਇਹ ਹੈਗੇ ਛੱਡਦਾ ਮਾਨ, ਸਾਰਾ ਘੋਲ ਤਾਂ ਜਾਂਦੇ ਆ ਪਰ ਇਹ ਆਪਣੇ ਅੰਦਰੋਂ ਹਕਾਰ ਅਤੇ ਹੋਮੇ ਨਹੀਂ ਛੱਡਦੇ। ਉਹ ਉਸ ਤਰ੍ਹਾਂ ਦੇ ਬੰਦੇ ਆ ਕਹਿੰਦੇ ਪਤਾਸੇ ਵਾਲੇ। ਇਹ ਪਤਾਸੇ ਵਾਲੇ ਉਹ ਜਿਹੜੇ ਗੁਰੂ ਦੇ ਨਾਲ ਭੇਤ ਹੋ ਜਾਂਦੇ, ਜਿਹੜੇ ਗੁਰੂ ਗ੍ਰੰਥ ਸਾਹਿਬ ਪੂਰਨ ਭਰੋਸਾ ਹਨ, ਉਹਨਾਂ ਦਾ ਹੀ ਹੁੰਦਾ ਅਸਰ। ਹੁਣ ਦੇਖੋ ਇੱਕ ਸੰਤ ਸੀਗਾ, ਉਹ ਸਧਾਰਨ ਗੁਰਬਾਣੀ ਪਾਉਣ ਵਾਲਾ, ਰੱਬ ਦਾ ਨਾਂ ਲੈਣ ਵਾਲਾ, ਉਹਨੂੰ ਪ੍ਰਾਈਮ ਮਿਨਿਸਟਰ ਕਹੇ ਵੀ ਮੈਨੂੰ ਮੇਰੇ ਨਾਲ ਤੂੰ ਗੱਲ ਕਰ, ਮੇਰੇ ਕੋਲ ਟਾਈਮ ਹੈ ਨਾ, 84 ਪਹਿਲਾਂ ਦੀ ਗੱਲ। ਉਹ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ ਗਾ ਤੁਹਾਡੇ ਨਾਲ ਗੱਲ ਕਰ। ਆਹ ਜਿਹੜੇ ਜਿਨ੍ਹਾਂ ਦੀ ਭਾਈ ਸਾਹਿਬ ਉਹਨਾਂ ਦੀ ਗੱਲ ਕਰਦੇ ਆ, ਮਗਰ ਮਗਰ ਭੱਜੇ ਫਿਰਦੇ ਆ। ਇਹ ਜਿਹੜੀ ਗੱਲ ਇੰਨਾ ਫਰਕ ਪੈਂਦਾ ਹੈ, ਜਿਹੜੀ ਜਿਹੜੇ ਗੱਦੇ ਗੀਤ ਗਾਉਣ ਵਾਲੇ ਆ, ਉਹਦੀ ਭਾਜੀ ਇੱਕ ਕੋਈ ਮੁੰਡਾ ਸੀਗਾ ਤੁਰਿਆ ਜਾਵੇ, ਉਹਨੇ ਨਾ ਉਹ ਵਿਚਾਰਾ ਪਹਿਲਾਂ ਚਲੇ ਗਿਆ, ਅਤੇ ਉਹ ਜਿਹੜਾ ਮੁੰਡਾ ਸੀਗਾ ਉਹਦੇ ਮਨ 'ਚ ਆਇਆ ਵੀ ਮੈਂ ਇਲਤ ਕਰਨੀ ਆ। ਉਹ ਜਾਂਦਾ, ਉਹ ਕਿਸੇ ਨੇ ਗੱਲ ਦੱਸੀ, ਅਤੇ ਉਹ ਜਦੋਂ ਕੁੜੀ ਸੀਗੀ ਜਿੱਦਾਂ ਠੰਡ ਸੀਗੀ ਤਾਂ ਉਹਨੇ ਆਪਣਾ ਸਿਰ ਮੂਲ ਪੇਟਿਆ ਆ, ਜਾਂ ਸਿਰ ਮੂਲ ਪੇਟਿਆ ਤਾਂ ਉਹ ਜਾਂਦੇ ਤੁਰੇ ਜਾਂਦੇ ਆ, ਉਹ ਮੋਟਰਸਾਈਕਲ 'ਤੇ ਜਾਂਦੇ ਆ, ਉਹ ਜਾਂਦੇ ਆ। ਜਿਹੜਾ ਜਿਹੜਾ ਮੁੰਡਾ ਸ਼ਰਾਰਤੀ ਸੀ ਉਹਨੂੰ ਘੜੀ ਘੜੀ ਪਿੱਛੇ ਉਹਨੂੰ ਛੇੜੀ ਜਾਵੇ, ਕਦੇ ਕਦੇ ਪੁਰ ਜਾ, ਕਦੇ ਕੁਛ ਕਵੇ, ਇੱਦਾਂ ਕਹੀ ਜਾਵੇ। ਉਹ ਜਦੋਂ ਘਰ ਗਿਆ ਤਾਂ ਚਲੋ ਸਾਰਾ ਕੁਛ ਹੋ ਗਿਆ, ਉਹਨੂੰ ਪਤਾ ਨਹੀਂ ਲੱਗਾ। ਜਾਂ ਘਰ ਗਿਆ ਤਾਂ ਉਹ ਆਪਣੇ ਭੈਣ ਨੂੰ ਕਹਿੰਦਾ ਵੀ ਮੈਂ ਜਿੱਦਾਂ ਹੈ ਨਾ ਵੀ ਤੂੰ ਦੱਸ। ਉਹ ਕਹਿੰਦੀ ਭਾਅ ਜੀ ਮੈਂ ਇੱਕ ਗੱਲ ਤੇ ਨਾ ਪੁੱਛਣੀ। ਕਹਿੰਦੀ ਦੱਸ। ਕਹਿੰਦਾ ਗੱਲ ਇੱਦਾਂ ਆ ਵੀ ਕਹਿੰਦੀ ਪੁਰ ਜਾ ਕਿਹਨੂੰ ਕਹਿੰਦੇ ਆ? ਉਹ ਕਹਿੰਦੇ ਤੂੰ ਦੱਸ ਕਹਿੰਦਾ। ਕਹਿੰਦਾ ਪੁਰਜਾ ਮਸ਼ੀਨ ਵਾਲਾ ਇੱਦਾਂ ਉੱਦਾਂ ਲੱਗੇ ਕਰੀ ਗਿਆ। ਉਹ ਕਹਿੰਦਾ ਫਿਰ ਕੁੜੀਆਂ ਨੂੰ ਕਾਹਦੇ ਪੁਰਜਾ ਕਹਿੰਦੇ ਆ? ਫਿਰ ਉਹਨੂੰ ਪਤਾ ਨਾ ਲੱਗੇ ਵੀ ਗੱਲ ਕੀ ਆ ਅਤੇ ਕੀ ਗੱਲ ਕਹਿੰਦਾ ਆ। ਉਹ ਭਾਅ ਜੀ ਜਦੋਂ ਘਰ ਆਇਆ ਤਾਂ ਸਾਰੀਆਂ ਗੱਲਾਂ ਕਹਿੰਦੇ। ਉਹ ਕਹਿੰਦੀ ਕਹਿੰਦੇ ਤੂੰ ਮੁੰਡਾ ਦੱਸ, ਕਹਿੰਦਾ ਮੈਂ ਮਾਰ ਦੂੰਗਾ ਜਿਹੜਾ ਤੈਨੂੰ ਤੈਨੂੰ ਕਹਿੰਦਾ ਕਿਸੇ ਨੇ ਪੁਰਜਾ ਕਿਹਾ, ਇੱਦਾਂ ਕਿਹਾ, ਹੋ ਗਿਆ। ਕਹਿੰਦੀ ਅੱਛਾ ਆ ਜਾਵੇ। ਉਹ ਸ਼ੀਸ਼ਾ ਇੱਦਾਂ ਸੀਗਾ, ਸ਼ੀਸ਼ੇ ਦੇ ਮੂਹਰੇ ਲਿਜਾ ਕੇ ਉਹਨੂੰ ਖੜ੍ਹਾ ਕਰਤਾ। ਕਹਿੰਦੀ ਆਹ ਜਿਹੜਾ ਮੁੰਡਾ ਸੀ ਇਹਨੇ ਮੈਨੂੰ ਕਿਹਾ ਸੀ। ਮੁੰਡਾ ਕੌਣ ਸੀ? ਉਹਦਾ ਭਰਾ ਸੀ। ਹੁਣ ਜਦੋਂ ਅਸੀਂ ਕਿਸੇ ਲਈ ਬੁਰਾ ਧੀ ਭੈਣ ਦਾ ਤੱਕਣਾ, ਕੱਲ੍ਹ ਨੂੰ ਇਹ ਨਹੀਂ ਪਤਾ ਸਾਡੇ ਨਾਲ ਕੀ ਹੋਣਾ ਹੈ। ਇਸ ਕਰਕੇ ਜਿਹੜੇ ਗਾਉਣ ਵਾਲੇ ਗੀਤ ਹੈਗੇ ਆ, ਇਹ ਲੋਕਾਂ ਦੀਆਂ ਕੁੜੀਆਂ ਭੈਣਾਂ ਦੀਆਂ ਤੁਸੀਂ ਨਾ ਬਣਾਓ ਇੱਦਾਂ ਦੀਆਂ ਗੱਲਾਂ ਬਾਤਾਂ। ਤੁਸੀਂ ਉਹ ਕਰੋ ਗੱਲਬਾਤ, ਉਹ ਗਾਣੇ ਲਿਖੋ। ਮੈਂ ਕਹਿੰਦਾ ਲਿਖਣ ਵਾਲੇ ਵੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਉਹ ਲਿਖੋ ਜਿੰਨਾ ਸਾਡੇ ਸਮਾਜ ਦੀ ਸੇਧ ਸਾਡੀ ਹੋਵੇ, ਭੈਣਾਂ ਦਾ ਸਤਿਕਾਰ ਹੋਵੇ, ਬੱਚੀਆਂ ਦਾ ਸਤਿਕਾਰ ਹੋਵੇ। ਆ ਜਿਹੜੇ ਜਿਹੜੇ ਆਹ ਕਹਿੰਦੇ ਨਾ ਭਰੂਣ ਹੱਤਿਆ ਕਰਦੇ, ਇਹ ਉਹਨਾਂ ਲੋਕਾਂ ਦੇ ਕਰਕੇ ਕਰਦੇ ਆ ਜਿਹੜੇ ਗੰਦੇ ਗਾਣੇ ਲਿਖਦੇ ਆ। ਆ ਅਸਲੇ ਜਿਨ੍ਹਾਂ ਨੇ ਹੱਥਾਂ 'ਚ ਫੜਾਏ ਆ, ਇਹ ਵੀ ਗਾਣੇ ਲਿਖਣ ਵਾਲਿਆਂ ਨੇ ਫੜਾਏ ਆ ਅਸਲੇ। ਇਹਨਾਂ ਦੇ ਉਹਨਾਂ ਦੇ ਉੱਤੇ ਨਾ, ਹਾਂ, ਇਹਨਾਂ ਦੇ ਉੱਤੇ ਕੇਸ ਹੋਣੇ ਚਾਹੀਦੇ ਆ। ਦੂਜੀ ਗੱਲ, ਜਿਹੜਾ ਵੀ ਮੀਡੀਆ ਆ, ਮੈਂ ਇਹ ਗੱਲ ਕਹਿੰਦਾ, ਮੀਡੀਆ 'ਤੇ ਚੰਗੀ ਚੀਜ਼ ਭਰੋਸੋ ਨਾ ਕਿ ਇੱਦਾਂ ਨਹੀਂ ਕਰੋ। ਮੈਂ ਕਹਿੰਦਾ ਮੀਡੀਆ ਨੂੰ ਵੀ ਐਕਸ਼ਨ ਮੀਡੀਆ 'ਤੇ ਵੀ ਹੋਣਾ ਚਾਹੀਦਾ ਜਿਹੜਾ ਇੱਦਾਂ ਨਹੀਂ ਕਰੇ। ਕਈ ਵਾਰੀ ਹੁਣ ਇੱਦਾਂ ਸੋਚਦੇ ਰਹਿੰਦੇ ਵੀ ਖਰੇ ਸਾਡੇ 4 ਕੁ ਗਾਣੇ ਹੋ ਜੂਗੇ, ਸਾਨੂੰ ਪਤਾ ਨਹੀਂ ਕਿੰਨੇ ਕੁ ਪੈਸੇ ਸਾਡੇ ਨਾਲ ਜੁੜ ਜਾਣੇ। ਇਹ ਬਿਲਕੁਲ ਇੱਦਾਂ ਦੀਆਂ ਗੱਲਾਂ ਨਾ ਕਰੋ, ਸਮਾਜ ਨੂੰ ਸੇਧ ਦੇਣ ਵਾਲੀ ਗੱਲ ਕਰੋ, ਜਿਹਦੇ ਨਾਲ ਸਾਡੀ ਕੌਮ ਦਾ, ਆਪਣੇ ਪੰਜਾਬ ਦਾ, ਆਪਣਾ ਜਿਹੜਾ ਸਾਡੇ ਰਿਸ਼ਤੇ ਆ, ਇਹ ਇੱਕ ਪਵਿੱਤਰ ਬਣ, ਨਾ ਕਿ ਸਾਡੇ ਰਿਸ਼ਤੇ ਜਿਹੜੇ ਅਸੀਂ ਉਹਨੂੰ ਥੱਲੇ ਨੂੰ ਲੈ ਕੇ ਜਾਈਏ। ਭਾਈ ਸ਼ਿਵਾ ਸਿੰਘ ਜੀ, ਤੁਸੀਂ ਬੜੀ ਗੰਭੀਰਤਾ ਨਾਲ ਜਿਹੜੇ ਅਸੀਂ ਵਿਚਾਰ ਕਰ ਰਹੇ ਸੀ, ਅਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਭਾਅ ਜੀ ਹੁਣਾਂ ਦੇ ਕਾਫੀ ਜਿਹੜੇ ਆ ਛੋਏ ਆ ਕਿ ਅੱਜ ਅਸੀਂ ਉਹਨਾਂ ਸਾਰਿਆਂ ਦੇ ਉੱਤੇ ਕਿਸੇ ਪੱਖ ਨੂੰ ਲੈ ਕੇ ਦੇਖ ਲਈਏ, ਅਸੀਂ ਪੂਰੇ ਉਤਰਦੇ ਹਾਂ? ਨਹੀਂ ਜੀ, ਅਸੀਂ ਪੂਰੇ ਨਹੀਂ ਉਤਰ ਰਹੇ। ਸਾਡੀ ਘਾਟ ਇਹਦੇ ਵਿੱਚ ਅਸੀਂ ਹਰ ਇੱਕ ਚੀਜ਼ ਨੂੰ ਜਿਹੜੀ ਹੈ ਨਾ ਪੂਰਾ ਨਹੀਂ ਉਤਰੇ। ਗੁਰੂ ਕਿਰਪਾ ਕਰੇ ਤਾਂ ਅਸੀਂ ਪੂਰੇ ਉਤਰ ਸਕਦੇ ਹਾਂ, ਅਤੇ ਗੁਰੂ ਮਿਹਰ ਕਰੇ ਤਾਂ ਅਸੀਂ। ਜਿਹੜਾ ਸਾਡੇ ਭਾਜੀ ਬਿਮਾਰੀ ਹੈ ਨਾ, ਜਿੱਦਾਂ ਅਸੀਂ ਥੋੜ੍ਹੇ ਲਾਲਚ ਕਰਕੇ ਮੀਡੀਆ ਦੇ ਉੱਪਰ ਵੀ ਅਸੀਂ ਉਹ ਚੀਜ਼ਾਂ ਦੇਣੇ ਵੀ ਸਾਨੂੰ ਕਿੱਧਰੋਂ ਐਡਾ ਵਧੀਆ ਮਿਲ ਜਾਂਦੀ, ਅਸੀਂ ਉਹ ਪਰੋਸਦੇ ਹਾਂ, ਅਤੇ ਨਾ ਅਸੀਂ ਭਾਵਾਂ ਕੁਛ ਵੀ ਰੱਖ ਲੈਂਦੇ ਹਾਂ, ਇਸ ਕਰਕੇ ਅਸੀਂ ਉਹਦੇ ਵਿੱਚ ਭਾਗੀਦਾਰ ਬਣ ਜਾਂਦੇ ਹਾਂ। ਬਾਕੀ ਸਾਡੇ ਕੰਨਾਂ ਨੂੰ ਜਿਹੜਾ ਨਾ ਰਸ ਇੱਦਾਂ ਦਾ ਪਿਆ, ਇਹਨੂੰ ਹੌਲੀ ਹੌਲੀ ਨਾ ਤੁਸੀਂ ਵਾਹਿਗੁਰੂ ਦੇ ਨਾਮ ਵੱਲ ਨੂੰ ਆਪਾਂ ਜੋੜਨਾ ਸ਼ੁਰੂ ਕਰੀਏ, ਬਾਣੀ ਵੱਲ ਨੂੰ ਪੜ੍ਹਾਂਗੇ ਤਾਂ ਸਾਡੇ ਮਨ ਦੇ ਵਿੱਚੋਂ ਇਹ ਸੁਣਨ ਦੀ ਆਦਤ ਹਟੂਗੀ। ਨਹੀਂ ਸਾਨੂੰ ਜਦ ਸੁਣਨ ਦੀ ਇੱਦਾਂ ਦੀ ਆਦਤ ਪਈ ਹੈ ਤਾਂ ਪਰੋਸਣ ਵਾਲੇ ਸਾਨੂੰ ਪਰੋਸ ਕੇ ਦੇਈ ਜਾਂਦੇ, ਅਸੀਂ ਛੱਕੀ ਜਾਂਦੇ। ਹਾਂ ਭਾਅ ਜੀ, 30 ਸਕਿੰਟ।
ਆਪਾਂ ਜੇ ਚੰਗੇ ਲਿਖਾਂਗੇ ਚੰਗੀ ਕਰਾਂਗੇ ਆਪਾਂ ਜੇ ਸਹੀ ਤਰੀਕੇ ਨਾਲ ਕਹਿੰਦੇ ਮਾਂ ਦੀ ਅਸੀਂ ਸੇਵਾ ਕਰਦੇ ਹਾਂ ਕਿ ਮਾਂ ਦੀ ਗੁੱਤ ਫੜਦਾ ਕੋਈ ਕੋਈ ਭੈਣ ਦੀ ਬੇਇੱਜ਼ਤੀ ਕਰਦਾ ਜਦੋਂ ਤੁਸੀਂ ਲਿਖਦੇ ਹੋ ਉਦੋਂ ਦੇਖਿਆ ਕਰੋ ਕਿ ਇਹ ਕਿਸ ਤਰੀਕੇ ਨੂੰ ਜਾਂਦਾ ਕਿੱਧਰ ਨੂੰ ਜਾਂਦਾ ਆ ਚੰਗਾ ਲਿਖੋ ਵਧੀਆ ਸੁਣਾਓ ਬਿਲਕੁਲ ਜੀ ਚੰਗਾ ਲਿਖੋ ਵਧੀਆ ਸੁਣਾਓ ਔਰ ਇਹੋ ਤਾਂ ਗੁਰੂ ਸਾਹਿਬ ਨੇ ਸਾਨੂੰ ਕਹਿ ਦਿੱਤਾ ਸੀ ਜਦੋਂ ਉਹਨਾਂ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸੀ ਕਿਸੇ ਵੀ ਪੱਖ ਨੂੰ ਅਸੀਂ ਲੈ ਲਈਏ ਇਸ ਤੱਕੜੀ ਦੇ ਤੋਲੀਏ ਜ਼ਿੰਦਗੀ ਜੀਣ ਦਾ ਜਿਹੜਾ ਸਾਨੂੰ ਢੰਗ ਗੁਰੂ ਸਾਹਿਬ ਨੇ ਦੱਸਿਆ ਸੀ ਉਹ ਸਾਹਮਣੇ ਆ ਜਾਣਾ ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਆ ਵੀਰਾਂ ਧੰਨਵਾਦ ਆਪ ਸਾਹਿਬ ਦਾ ਧੰਨਵਾਦ ਹੋਈਆਂ ਭੁੱਲਾਂ ਦੀ ਖਿਮਾ ਆਗਿਆ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ अकाल चैनल नू सब्सक्राइब करो नवी वीडियोस दी नोटिफिकेशन दे लई बेल आइकन नू क्लिक करना ना भूलना